हाँ जी, वेलकम टू स्टार अकैडमी। और आप जो देखो एक नव बैच स्टार्ट कर जा रहे हैं ETT पेपर 2 और 94 वैकेंसी जी आई उन्होंने वास्ते स्पैशल बैच है भी मैथ दे ली, ठीक है। और इस बैच के फ्री ऑफ कॉस्ट जो सारा कुछ ही मैथ के सारे कॉन्सैप्ट और सारी की सारी RS अग्रवाल आप सोल्व करवाएंगे बेसिक लैवल तो हाई लैवल तक के सारे क्वेश्चन होने। और उस तो बाद जो मतलब कि शॉर्ट ट्रिक के जिन्हें भी क्वेश्चन जोड़े है ना शॉर्ट ट्रिक के नाल हो सकते हैं, जिन्हें पॉसीबल है सारे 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 क्वेश्चन तुम्हें शॉर्ट ट्रिक के नाल करवाए जाएंगे, ठीक है। और अज आप जो टॉपिक स्टार्ट कर जा रहे हैं उस टॉपिक का की नाम है, उस टॉपिक का जो नाम है वो है अरिथमैटिकल प्रोग्रेशन। अरिथमैटिकल प्रोग्रेशन की होंगी है ये बेसिक तो करा पहला बेस करा क्लीयर और उस तो बाद आप देखो डे बाय डे जो डे वन अज डे वन है डे फस्ट है डे फस्ट तो स्टार्ट करा और फिर डे टू डे थ्री डे फोर करके आप पूरा चैप्टर कंप्लीट करा और सारी की सारिया जो वीडियो है तो प्लेलिस्ट के मिल जाएगियाँ स्टैप बाय स्टैप है ना, तो सारे का सारा जो मैथ जो कंप्लीट करवाया जाएगा और गरंटी है कि ये ही पेपर आएगा, ठीक है। तो चलो ठीक है कोई नहीं करते हैं शुरुआत, स्टैंडर्ड लैवल हाई लैवल तो आप शुरुआत बेसिक तो करा जीरो लैवल तो करा और हाई लैवल तक ही आप सारे क्वेश्चन जो हाई लैवल की करा RS अग्रवाल का कंप्लीट मैथ जो आप करना है भी। तो देखो अंकगणित कलड़ी का मतलब कि है सब तो पहले चीज़ जी है अंकगणित कलड़ी होंगी की है, तो देखो कुछ नंबर होंगे जिमें अपने को दो हो गया दो तो बाद चार हो गया चार तो बाद छे है अठ है एवें करते करते चलता जाएगा भी, ठीक है। और लास्ट के एम आ जाएगा मतलब कि कोई टर्म आ जाएगी टोटल जिमें 25 टर्म है तो 25 नंबर पर कुछ ना कुछ क्या होगा, तो एक अंकगणित कलड़ी है। अच्छा किमें पता लगता है कि अंकगणित कलड़ी है कि नहीं है, तो सब तो पहला कुछ आप बारे बेसिक गल् सीखते हैं कि बेसिक गल्ला की होंगे बेसिक गल् देखो जी पहले नंबर वाली है आप कई बार ये कहने होंगे, ठीक है। जानू फिर A1 भी लिखा जाता कई बुक्स के और कई बुक्स वाले इन जो है वो T1 कहना है यानी कि टर्म वन, ठीक है। तो पहले नंबर वाले जो दो है ना पहली संख्या और इस संख्या अपने कई नामों के नाल जाना जाता है, तो पहली संख्या में आप A भी बोलते हैं उस तो बाद A1 भी कह दें T1 भी कह दें, फिर नैक्सट अपने को आ जाएगा A2 फिर A3 हो जाएगा A4 हो जाएगा अपने करते करते लास्ट के AN हो जाता है, ठीक है। और होर की कह सकते हैं जो आप T1 कहने जहाँ T2 कह देंगे और नैक्सट की T1 सॉरी पहले वाला T1 है ये वाला T2 है और एक T3 है T4 हो गया और लास्ट के TN भी कहने, ठीक है। जेकर ये है तो लास्ट वाली संख्या में आप AN या TN या फिर इन L भी लिखा जाता कई बार टी बोलया जाता है L, ठीक है। L कह दें L का मतलब लास्ट संख्या, ठीक है। तो बेसिक हो गया और दूसरा की हो गया एक ना डिफरेंस होता है कॉमन डिफरेंस है डी जिन कह देंगे, तो देखो डी की चीज़ है डी अपने को है वो वाला की है T2 - T1 T2 - T1 या A2 - A1 कह देंगे या फिर एवं कर लो कि सैकेंड वाले फर्स्ट वाला माइनस कर दो तो वह अपने कॉमन डिफरेंस आ जाएगा डी आ जाएगा, तो डी की है 4 - 2 माइनस करा डिफरेंस जोड़ा तो की आ जाएगा 2 अपना डी आ जाएगा। ए अपने को निकल के आया 2 और डी देखो ए की है पहली संख्या और डी की है कॉमन डिफरेंस वो वाला भी की आ गया 2 आ गया और डी भी की आ गया 2। तो यह कुछ बेसिक चीज़ा सगिया जिन्हों का यूज आप अगे आने वाले पूरे कॉन्सैप्ट पूरे चैप्टर के करा, ठीक है। तो यह बेसिक है। अच्छा फिर आपको किमें पता लगेगा कि जी दिती हुई कलड़ी वो AP है या नहीं है, ये भी चीज़ आपको पता होनी चाहिए है तो वह किमें पता लगता है, देखो वो वास्ते आप करना पड़ेगा वोदे आप सब तो पहले ये सारिया चीज़ें देखो आप करते हैं ए कोई भी लड़ी जी है वो AP है कि नहीं है वह किमें पता लगेगा, चलो देख लेंगे आप मान के चलो 3 है 7, 11, 15 कि ये वाली लड़ी जी है वो AP है कि नहीं है तो किमें पता लगता है। देखो अपने को पहले नंबर वाला T1 है दूसरा की है T2 है फिर T3 है और T4 आ गया भी, ठीक है। तो T1, T2, T3, T4 तो आप चेक करेंगे सब तो पहले T2 के T1 माइनस करा, ठीक है। तो यह गलत बोली कोई गल नहीं,
ਕੀ ਹੈ t2 ਦੇ ਵਿੱਚੋਂ t1 ਮਾਈਨਸ ਕਰਾਂਗੇ ਮਤਲਬ ਕਿ ਦੂਸਰੀ ਸੰਖਿਆ ਦੇ ਵਿੱਚੋਂ ਕਿਹੜੀ ਪਹਿਲੇ ਵਾਲੀ ਸੰਖਿਆ ਤਾਂ ਦੂਸਰੀ ਸੰਖਿਆ ਕਿਹੜੀ ਹੈ 7 ਹੈ 7 ਦੇ ਵਿੱਚੋਂ 3 ਮਾਈਨਸ ਕਰ ਦਿਆਂਗੇ ਤਾਂ ਕਿੰਨਾ ਆ ਜਾਏਗਾ 4 ਆ ਜਾਏਗਾ ਫਿਰ ਨੈਕਸਟ ਦੇਖੋ t3 ਦੇ ਵਿੱਚੋਂ t2 ਹਨਾ t3 ਦੇ ਵਿੱਚੋਂ ਪਹਿਲੇ ਦੋ ਦਾ ਡਿਫਰੈਂਸ ਆ ਰਿਹਾ ਤੇ ਐਵੇਂ ਤਾਂ ਨਹੀਂ ਨਾ ਕਿ ਇੱਥੇ ਮੰਨ ਕੇ ਚੱਲੋ ਆਪਣੇ ਕੋਲ 3 ਹੈ 3 ਤੇ 4 7 ਹੈ 7 ਤੇ ਅੱਗੇ 3 ਜੁੜ ਰਿਹਾ ਵੀ 10 10 ਤੇ 5 15 देखो सारा ਜਿਹੜਾ ਡਿਫਰੈਂਸ ਨਾਲ ਕੋਮਨ ਡਿਫਰੈਂਸ ਉਹ ਸਾਰਿਆਂ ਦੇ ਵਿੱਚ ਸੇਮ ਹੋਣਾ ਚਾਹੀਦਾ ਜਿੱਥੇ ਮਰਜੀ ਜਿਹੜੇ ਦੋ ਮਰਜੀ ਨੰਬਰ ਤੁਸੀਂ ਉਠਾ ਲਓ ਉਹਨਾਂ ਦੋਨਾਂ ਨੰਬਰਾਂ ਦਾ ਜਿਹੜਾ ਡਿਫਰੈਂਸ ਹੈ ਉਹ ਬਰਾਬਰ ਹੋਣਾ ਚਾਹੀਦਾ ਤਾਂ ਜਾ ਕੇ ਨੂੰ ਕੋਈ ਵੀ ਕਹਦਾ ਹੈ ਇਹਨੂੰ ਨਹੀਂ ਕੀ ਆ ਵਾਲੀ ਏਪੀ ਹੈ t3 ਦੇ ਵਿੱਚੋਂ t2 ਮਾਈਨਸ ਕਰੋ ਤਾਂ t3 ਕਿੰਨਾ 11 ਹੈ ਵੀ 11 ਦੇ ਵਿੱਚੋਂ 7 ਮਾਈਨਸ ਕਰਾਂਗੇ ਤਾਂ ਆਪਣਾ ਕਿੰਨਾ ਬਣ ਜਾਏਗਾ 4 ਬਣ ਜਾਏਗਾ ਫਿਰ t4 ਦੇ ਵਿੱਚੋਂ t3 ਮਾਈਨਸ ਕਰ ਲਓ ਤਾਂ t4 ਕਿੰਨਾ ਵੀ t4 15 ਹੈ ਔਰ t3 ਜਿਹੜਾ ਉਹ 11 ਹੈ ਤਾਂ ਆਪਣਾ ਆਨਸਰ ਦੇਖੋ ਸਾਰੇ ਜਿਹੜੇ ਸਾਰੇ ਦੇ ਸਾਰੇ ਅੰਤਰ ਕੀ ਹੈ ਬਰਾਬਰ ਆ ਰਿਹਾ ਤਾਂ ਆਪਾਂ ਕਹਿ ਲੈਂਦੇ ਕਿ ਇਹ ਇੱਕ AP ਹੈ ਠੀਕ ਹੈ ਹੁਣ ਇੱਥੇ ਵੇਖੋ ਵੀ ਆ ਵਾਲੀ AP ਹੈ ਕਿ ਨਹੀਂ ਹੈ ਤਾਂ ਇਹਨਾਂ ਦੋਨਾਂ ਦਾ ਮਾਈਨਸ ਕੀਤਾ 7 ਦੇ ਵਿੱਚੋਂ 3 ਜਾਣਗੇ ਤਾਂ 4 ਬਣ ਜਾਏਗਾ ਔਰ 10 ਦੇ ਵਿੱਚੋਂ 3 ਗਏ ਔਰ 7 ਗਏ ਤਾਂ ਕਿੰਨਾ ਬਣਿਆ 10 ਦੇ ਵਿੱਚੋਂ 7 ਮਾਈਨਸ ਕਰਾਂਗੇ ਤਾਂ ਆਪਣਾ 3 ਤਾਂ ਕੀ ਇਹਨਾਂ ਦਾ ਜਿਹੜਾ ਅੰਤਰ ਉਹ ਬਰਾਬਰ ਹੈ ਨਹੀਂ ਹੈ ਨਾ ਤਾਂ ਇਹ ਅੰਤਰ ਬਰਾਬਰ ਨਹੀਂ ਹੈ ਤਾਂ ਆਪਾਂ ਕਹਿੰਦੇ ਕਿ ਇਹ AP ਜਿਹੜੀ ਨਹੀਂ ਹੈ ਤਾਂ ਇਹ ਐਵੇਂ ਆਪਾਂ ਕਰਦੇ ਹਾਂ ਠੀਕ ਹੈ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਇਹ ਕੋਈ ਜਿਹੜੀ ਲੜੀ ਹੈ ਉਹ ਅਰਿਥਮੈਟਿਕਲ ਪ੍ਰੋਗਰੈਸ਼ਨ ਹੈ ਜਾਂ ਨਹੀਂ ਹੈ ਤਾਂ ਇਹ ਐਵੇਂ ਕਰਦੇ ਹਾਂ ਨੈਕਸਟ ਦੇਖਦੇ ਹਾਂ ਆਪਾਂ ਇਹਦੇ ਤੋਂ ਬਾਅਦ ਕੁਛ ਨਾ ਕਿਸੇ ਨੇ ਕੁਝ ਤੁਹਾਡੇ ਵਿੱਚੋਂ ਵੀ ਪੁੱਛਣਾ ਤਾਂ ਪੁੱਛ ਸਕਦਾ ਵੀ ਕੁਝ ਹੁਣ ਨੈਕਸਟ ਕੁਐਸਚਨ ਜਿਹੜਾ ਤੁਹਾਡੇ ਕੋਲ ਕੀ ਹੈ ਆਪਾਂ ਨੂੰ ਕਈ ਵਾਰੀ ਕੀ ਹੈ ਦਿੱਤਾ ਹੋਏਗਾ ਠੀਕ ਹੈ ਕੀ ਦਿੱਤਾ ਹੋਏਗਾ ਏ ਦਿੱਤਾ ਹੋਏਗਾ ਔਰ ਉਸ ਤੋਂ ਬਾਅਦ ਡੀ ਦਿੱਤਾ ਹੋਏਗਾ ਫਿਰ ਉਹ ਬੋਲੇਗਾ ਕਿ ਤੁਸੀਂ ਏ ਵੀ ਪਤਾ ਕਰਕੇ ਦਿਖਾਓ ਮੈਂ ਤਾਂ ਏ ਵੀ ਪਤਾ ਕਰਕੇ ਦਿਖਾ ਦਾਂਗੇ ਆਪਾਂ ਸਪੋਜ਼ ਦੈਟ ਕਿ ਆਪਣੇ ਕੋਲ ਏ ਜਿਹੜਾ ਹੈ ਏ ਦੀ ਕੀਮਤ ਕਿੰਨੀ ਹੈ 3 ਹੈ ਔਰ ਜਿਹੜਾ ਡੀ ਹੈ ਡੀ 5 ਹੈ ਤਾਂ ਏ ਵੀ ਫਾਈਂਡ ਕਰਕੇ ਦਿਖਾਓ ਏ ਵੀ ਪਤਾ ਕਰਕੇ ਦਿਖਾਓ ਤਾਂ ਏ ਵੀ ਆਪਾਂ ਕਿਵੇਂ ਪਤਾ ਕਰਦੇ ਹਾਂ ਦੇਖੋ ਹੁਣ ਇੱਕ ਫਾਰਮੂਲਾ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਇੱਕ ਫਾਰਮੂਲਾ ਸਿੱਖਦੇ ਆਪਾਂ ਕੋਈ ਜਦ ਤੱਕ ਟੀ ਐਨ ਵਾਲਾ ਫਾਰਮੂਲਾ ਕਹਿ ਲਓ ਜਾਂ ਏ ਐਨ ਵਾਲਾ ਕਹਿ ਲਓ ਵੀ ਤਾਂ ਇਹ ਫਾਰਮੂਲਾ ਕੀ ਹੁੰਦਾ ਹੈ ਏ ਪਲੱਸ ਐਮ ਮਾਈਨਸ 1 ਡੀ ਪਤਾ ਹੋਏਗਾ ਫਾਰਮੂਲਾ ਵੀ ਸਾਰਿਆਂ ਨੂੰ ਏ ਐਨ ਦਾ ਫਾਰਮੂਲਾ ਕੀ ਹੁੰਦਾ ਹੈ ਏ ਪਲੱਸ ਐਮ ਮਾਈਨਸ 1 ਡੀ ਠੀਕ ਹੈ ਤਾਂ ਦੇਖੋ ਕੀ ਚੀਜ਼ ਹੈ ਮੰਨ ਕੇ ਚੱਲੋ ਚਲੋ ਇਸ ਨੂੰ ਥੋੜਾ ਜਿਹਾ ਧਿਆਨ ਨਾਲ ਤੁਸੀਂ ਸਮਝਣਾ ਸਾਰਿਆਂ ਨੇ ਕਿ ਜੇਕਰ ਆਪਾਂ ਨੂੰ ਉਹਨਾਂ ਨੇ ਬੋਲਤਾ ਕਿ ਤੁਸੀਂ T7 ਪਤਾ ਕਰੋ ਯਾਨੀ ਕਿ 7 ਨੰਬਰ ਵਾਲਾ ਸੰਖਿਆ ਪਤਾ ਕਰੋ ਇੱਕ ਲੜੀ ਚਲੋ ਇਹ ਤਾਂ ਵੈਸੇ ਦੇ ਦਿੱਤਾ ਪਰ ਉਹਨੇ ਜੇ ਇੱਕ ਲੜੀ ਦੇ ਦਿੱਤੀ ਹੈ ਨਾ ਇੱਕ ਲੜੀ ਲੜੀ ਦੇ ਵਿੱਚ ਆਪਾਂ ਨੂੰ ਔਰ ਇਹ ਦੇ ਦਾ ਔਰ ਇਹ ਤੋਂ ਬਾਅਦ D ਦਿੱਤਾ ਗਿਆ ਤਾਂ D ਤੋਂ ਬਾਅਦ ਕਹੇਗਾ ਕਿ T ਮੈਨੂੰ 15 ਪਤਾ ਕਰਕੇ ਦਿਖਾ ਦਿਓ T7 ਪਤਾ ਕਰਕੇ ਦਿਖਾ ਦਿਓ ਜਾਂ ਇਹਨੂੰ ਪੰਜਾਬੀ ਦੇ ਵਿੱਚ ਐਵੇਂ ਬੋਲੇਗਾ ਕਿ ਦਸਵਾਂ ਪਦ ਪਤਾ ਕਰੋ ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਕੀ ਕਰਨਾ ਹੁੰਦਾ ਜਿੰਨੀ ਵੀ ਰਕਮ ਮੰਨ ਕੇ T7 ਨੂੰ ਨਹੀਂ ਪੁੱਛਿਆ T7 ਪੁੱਛਿਆ ਨਾ ਤਾਂ ਆਪਾਂ ਕੀ ਕਹਾਂਗੇ A ਕਰਕੇ ਪਲੱਸ 7 ਦੇ ਵਿੱਚੋਂ 1 ਮਾਈਨਸ ਨਾ n ਇਹ ਹੀ ਹੁੰਦਾ ਹੁੰਦਾ n ਇਸੇ ਚੀਜ਼ ਨੂੰ ਰਿਪਰੈਜ਼ੈਂਟ ਕਰਦਾ ਹੈ ਕਿ n ਨੰਬਰ ਆਫ ਟਰਮ ਕਿੰਨੀ ਸੰਖਿਆ ਪੁੱਛ ਰਿਹਾ ਤਾਂ T7 ਪੁੱਛ ਰਿਹਾ ਨਾ ਤਾਂ ਆਪਾਂ 7 ਦੇ ਵਿੱਚੋਂ 1 ਮਾਈਨਸ ਕਰਕੇ 6d ਹੈ ਨਾ ਆਪਾਂ ਕੀ ਲਿਖਾਂਗੇ A ਪਲੱਸ 6d ਜੇਕਰ ਉਹ T12 ਪੁੱਛ ਰਿਹਾ ਤਾਂ T12 ਪੁੱਛ ਰਿਹਾ ਤਾਂ ਮਤਲਬ ਕਿ A ਪਲੱਸ ਕਿੰਨੇ d 11d ਜੇਕਰ ਉਹਨੇ T20 ਪੁੱਛਿਆ ਤਾਂ ਕਿੰਨਾ ਲਿਖਾਂਗੇ A ਪਲੱਸ ਕਿੰਨਾ d 19d ਜੇਕਰ ਉਹ A 52 ਪੁੱਛ ਰਿਹਾ ਤਾਂ ਆਪਾਂ ਫਿਰ ਕੀ ਪੁੱਛ ਕੀ ਪਤਾ ਕਰਾਂਗੇ A 52 ਜਾਂ T 52 ਤਾਂ ਉਹ ਕੀ ਹੋ ਜਾਏਗਾ ਆਪਾਂ A ਪਲੱਸ ਕਿੰਨਾ d 52 d ਤਾਂ ਇਹ ਕਲੀਅਰ ਹੈ ਗੱਲ ਵੀ ਤਾਂ ਇਹ ਫਾਰਮੂਲਾ ਇੱਥੇ ਹੀ ਕੱਢਿਆ ਆਪਾਂ ਵੀ ਇਹ ਹੁਣ ਉਹਨੇ ਆਪਾਂ ਨੂੰ A ਤੇ d ਦਿੱਤਾ ਹੈ ਅੱਛਾ ਜੇਕਰ ਦੇਖੋ ਆਪਾਂ 12ਵੀਂ ਰਕਮ ਪਰ ਜੇਕਰ 12ਵਾਂ ਪਦ ਪਤਾ ਕਰਨਾ 12ਵੀਂ ਰਕਮ ਪਤਾ ਕਰਨੀ ਹੈ ਤਾਂ ਆਪਣੇ ਕੋਲ ਦੋ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ ਕਿਹੜਾ ਕਿਹੜਾ ਇੱਕ ਤਾਂ A ਪਤਾ ਹੋਣਾ ਚਾਹੀਦਾ ਇਹ ਪਤਾ ਹੋਣਾ ਚਾਹੀਦਾ ਔਰ ਦੂਸਰਾ ਕੀ ਆਪਾਂ ਨੂੰ ਚਾਹੀਦਾ ਡੀ ਪਤਾ ਹੋਣਾ ਚਾਹੀਦਾ ਤਾਂ ਏ ਤੇ ਡੀ ਤਾਂ ਉਹਨੇ ਦਿੱਤਾ ਹੈ ਤਾਂ ਕਹਿੰਦਾ ਏ ਵੀ ਪਤਾ ਕਰਕੇ ਵਿਖਾ ਦਿਓ ਤਾਂ ਏ ਵੀ ਆਪਾਂ ਪਤਾ ਕਰ ਲੈਂਦੇ ਹਾਂ ਏ ਵੀ ਪਤਾ ਕਰ ਲੈਂਦੇ ਹਾਂ ਕਿਵੇਂ ਪਤਾ ਲੱਗੇਗਾ ਹੁਣ ਦੇਖੋ ਏ ਵੀ ਦਾ ਕਿਵੇਂ ਪਤਾ ਲੱਗੇਗਾ ਏ ਵੀ ਪਤਾ ਕਰਨ ਵਾਸਤੇ ਸਭ ਤੋਂ ਪਹਿਲੇ ਵਾਲੀ ਨੰਬਰ ਪਹਿਲਾ ਜਿਹੜਾ ਉਹਨੂੰ T1 ਕਹਿੰਦੇ ਆ ਨਾ ਏ ਵੀ ਕ੍ਰੀਏਟ ਕਰਨੀ ਹੈ ਏ ਵੀ ਬਣਾਉਣੀ ਹੈ ਤਾਂ ਉਹਦੇ ਵਾਸਤੇ ਆਪਣੇ ਕੋਲ ਦਿੱਤਾ ਇੱਕ ਏ ਦਿੱਤਾ ਔਰ ਕੀ ਦਿੱਤਾ ਡੀ ਦਿੱਤਾ ਬਸ ਇਹ ਦੋਨੋਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਏ ਵੀ ਬਣਾਉਣ ਵਾਸਤੇ
ਤਾਂ ਟੀ ਵਨ ਦਾ ਮਤਲਬ ਕੀ ਹੋ ਗਿਆ, ਆਪਾਂ ਇੱਕ ਮਾਈਨਸ ਕਰਦੇ ਹੋਏ ਨਾ, ਤਾਂ ਟੀ ਵਨ ਕੀ ਹੋ ਜਾਏਗਾ, ਏ ਪਲੱਸ ਜ਼ੀਰੋ ਡੀ, ਏ ਪਲੱਸ ਕਿੰਨਾ ਡੀ, ਜ਼ੀਰੋ ਡੀ ਵੀ, ਤਾਂ ਏ ਪਲੱਸ ਜ਼ੀਰੋ ਡੀ ਆ ਜਾਏਗਾ, ਤਾਂ ਉਹ ਆਪਣੇ ਕੋਲ ਪਹਿਲੀ ਰਕਮ ਬਣ ਜਾਏਗੀ। ਤਾਂ ਜ਼ੀਰੋ ਡੀ ਦਾ ਮਤਲਬ ਕੀ ਹੋ ਗਿਆ, ਏ ਕਿੰਨਾ, ਤਿੰਨ, ਪਲੱਸ ਜ਼ੀਰੋ ਡੀ, ਤਾਂ ਡੀ ਜਿੰਨਾ ਮਰਜ਼ੀ ਹੋ ਜਾਏ ਉਹ ਜ਼ੀਰੋ ਹੀ ਹੋ ਜਾਏਗਾ, ਤਾਂ ਆਪਣਾ ਕਿੰਨਾ ਬਣਿਆ, ਤਿੰਨ ਪਲੱਸ ਜ਼ੀਰੋ ਬਰਾਬਰ ਤਿੰਨ। ਤਾਂ ਵੈਸੇ ਵੀ ਟੀ ਵਨ ਜਾਂ ਏ ਜਿਹੜੀ ਆ ਇੱਕੋ ਹੀ ਚੀਜ਼ ਹੈ, ਤਾਂ ਪਹਿਲਾ ਪਹਿਲੇ ਪਹਿਲੀ ਟਰਮ ਜਿਹੜੀ ਆ ਆਪਣੇ ਕੋਲ ਤਿੰਨ ਬਣ ਚੁੱਕੀ ਹੈ। ਚਲੋ ਹੁਣ ਸੈਕਿੰਡ ਟੀ ਟੂ ਪਤਾ ਕਰਦੇ ਹਾਂ, ਤਾਂ ਟੀ ਟੂ ਪਤਾ ਕਰਨ ਵਾਸਤੇ ਏ ਪਲੱਸ ਕਿੰਨਾ, ਇੱਕ ਮਾਈਨਸ ਕਰਕੇ ਇੱਕ ਡੀ ਕਰ ਦਿੰਦੇ ਹਾਂ, ਦੋ ਦੇ ਵਿੱਚ ਤਾਂ ਇੱਕ ਡੀ। ਤਾਂ ਦੇਖੋ ਏ ਕਿੰਨਾ ਆਪਣੇ ਕੋਲ ਤਿੰਨ ਹੈ, ਪਲੱਸ ਇੱਕ, ਔਰ ਡੀ ਕਿੰਨਾ, ਡੀ ਜਿਹੜਾ ਕੋਮਨ ਡਿਫਰੈਂਸ ਕਿੰਨਾ ਦਿੱਤਾ ਹੋਇਆ, ਪੰਜ ਦਿੱਤਾ ਨਾ, ਤਾਂ ਆਪਣਾ ਏ ਕਿੰਨਾ ਬਣ ਗਿਆ, ਪੰਜ ਬਣਿਆ। ਤਾਂ ਤਿੰਨ ਪਲੱਸ ਪੰਜ ਬਰਾਬਰ ਕਿੰਨਾ ਬਣ ਗਿਆ, ਅੱਠ ਬਣਿਆ। ਕਲੀਅਰ ਹੋ ਗਿਆ, ਆਪਣੇ ਕੋਲ ਕੀ ਬਣਿਆ, ਅੱਠ। ਸੈਕਿੰਡ ਟਰਮ ਜਿਹੜੀ ਆ ਉਹ ਅੱਠ ਆ ਚੁੱਕੀ ਹੈ, ਸੈਕਿੰਡ ਟਰਮ ਅੱਠ। ਥਰਡ ਦੇਖਦੇ ਆਪਾਂ ਟੀ ਥ੍ਰੀ, ਤਾਂ ਟੀ ਥ੍ਰੀ ਕਿੰਨਾ ਹੋ ਗਿਆ, ਏ ਪਲੱਸ ਕਿੰਨੇ ਡੀ, ਇੱਕ ਘਟਾ ਕੇ, ਤਾਂ ਇੱਕ ਘਟਾ ਕੇ ਕਿੰਨਾ ਬਣੇਗਾ, ਦੋ ਡੀ ਹੋ ਜਾਏਗਾ। ਤਾਂ ਇਹ ਆਪਣੇ ਕੋਲ ਕਿੰਨਾ, ਤਿੰਨ ਔਰ ਦੋ, ਡੀ ਕਿੰਨਾ ਆ ਗਿਆ, ਡੀ ਕਿੰਨਾ ਬਣਿਆ, ਪੰਜ ਬਣਿਆ ਵੀ। ਤਾਂ ਤਿੰਨ ਪਲੱਸ ਦੋ ਪੰਜ ਦਸ ਬਰਾਬਰ ਕਿੰਨਾ ਆ ਗਿਆ, ਤੇਰਾਂ ਵੀ। ਤਾਂ ਥਰਡ ਜਿਹੜਾ ਟੀ ਥ੍ਰੀ ਹੈ, ਬਸ ਆਪਾਂ ਚਾਰ ਟਰਮ ਪਤਾ ਕਰ ਰਹੇ ਜੋੜ। ਹੁਣ ਦੇਖੋ ਇੱਕ ਚੀਜ਼ ਹੋਰ ਸਮਝੋ, ਵੀ ਜ਼ਰੂਰੀ ਨਹੀਂ ਕਿ ਸਾਰਿਆਂ ਦੇ ਫਾਰਮੂਲਾ ਹੀ ਲਾਈ ਜਾਣਾ, ਆਪਾਂ ਨੂੰ ਤਾਂ ਪਤਾ ਵੀ ਜਿਹੜਾ ਕੋਮਨ ਡਿਫਰੈਂਸ ਹੈ ਜੁੜਦਾ ਹੀ ਜਾਏਗਾ ਸਾਰਿਆਂ ਦੇ ਵਿੱਚ, ਜਾਂ ਤਾਂ ਐਵੇਂ ਕਰ ਦਿਓ, ਠੀਕ ਹੈ, ਅੱਠ ਕੋਲ ਵੀਹ ਹੋਰ ਜੋੜ ਦਿਓ, ਤਾਂ ਤਿੰਨ ਦੇ ਵਿੱਚ ਪੰਜ ਜੁੜੇ ਅੱਠ, ਅੱਠ ਅਤੇ ਪੰਜ ਤੇਰਾਂ, ਤੇਰਾਂ ਅਤੇ ਪੰਜ ਅਠਾਰਾਂ, ਅਠਾਰਾਂ ਅਤੇ ਪੰਜ ਤੇਈ, ਐਵੇਂ ਵੀ ਚੱਲ ਜਾਏਗਾ, ਠੀਕ ਹੈ ਨਾ, ਜਿਵੇਂ ਮਰਜ਼ੀ। ਦੇਖੋ ਇਹ ਚੀਜ਼ ਮੈਂ ਤੁਹਾਨੂੰ ਤਾਂ ਕਰਵਾ ਰਿਹਾ ਕਿਉਂਕਿ ਇਹਨਾਂ ਦਾ ਅੱਗੇ ਲੈਂਥੀ ਕੁਸਚਨ ਆਉਣਗੇ ਔਰ ਉੱਥੇ ਇਹਨਾਂ ਚੀਜ਼ਾਂ ਦਾ ਯੂਜ਼ ਹੋਏਗਾ। ਆਪਾਂ ਨੂੰ ਦਿੱਤਾ ਹੋਏਗਾ ਕਿ ਕਿਸੇ ਏ ਪੀ ਦਾ ਸੱਤਵਾਂ ਪਦ ਐਨ ਹੈ, ਪੱਚੀਵਾਂ ਪਦ ਐਨ ਹੈ, ਤਾਂ ਉਸ ਦੀ ਏ ਪਤਾ ਕਰੋ, ਉਸਦਾ ਡੀ ਪਤਾ ਕਰੋ, ਇਹ ਦੋਨੇ ਸਾਰੀਆਂ ਚੀਜ਼ਾਂ ਆਪਾਂ ਯੂਜ਼ ਕਰਾਂਗੇ, ਤਾਂ ਕਰਕੇ ਐਵੇਂ। ਤਾਂ ਵੈਸੇ ਨੂੰ ਆਪਾਂ ਐਵੇਂ ਕਰ ਸਕਦੇ ਸੀ ਕਿ ਪਹਿਲੀ ਰਕਮ ਤਿੰਨ ਹੈ, ਤਿੰਨ ਦੇ ਵਿੱਚ ਡੀ ਜੁੜਿਆ ਪੰਜ, ਅੱਠ ਬਣਿਆ, ਅੱਠ ਦੇ ਵਿੱਚ ਪੰਜ ਹੋਰ ਜੋੜ ਦਿੱਤੇ, ਅੱਠ ਅਤੇ ਪੰਜ ਤੇਰਾਂ, ਤੇਰਾਂ ਅਤੇ ਪੰਜ ਅਠਾਰਾਂ। ਤਾਂ ਇਹ ਐਵੇਂ ਅੱਗੇ ਜਾ ਕੇ ਆਪਾਂ ਇੱਕ ਏ ਪੀ ਕ੍ਰੀਏਟ ਕਰ ਸਕਦੇ ਹਾਂ ਵੀ, ਕਲੀਅਰ ਹੈ ਨਾ। ਇਹ ਚੀਜ਼ ਪਤਾ ਲੱਗ ਗਈ ਸਾਰਿਆਂ ਨੂੰ ਕਿ ਜੇਕਰ ਆਪਣੇ ਕੋਲ ਡੀ ਦਿੱਤਾ ਹੋਏ ਔਰ ਏ ਦਿੱਤਾ ਹੋਏ, ਤਾਂ ਆਪਾਂ ਉਹਦੇ ਤੋਂ ਕੀ ਹੈ, ਇੱਕ ਏ ਪੀ ਬਣਾ ਸਕਦੇ ਹਾਂ। ਏ ਪੀ ਬਣਾਉਣ ਵਾਸਤੇ ਬਿਲਕੁਲ ਸਿੰਪਲ ਹੈ, ਏ ਪਹਿਲੇ ਨੰਬਰ 'ਤੇ ਰੱਖ ਦਿਓ ਪਹਿਲੀ ਰਕਮ, ਫਿਰ ਡੀ ਵਿੱਚ ਜੋੜਦੇ ਜੋ ਹਰ ਇੱਕ ਰਕਮ ਦੇ ਵਿੱਚ। ਤਾਂ ਇੰਨਾ ਕੰਮ ਕਰਨ ਦੀ ਨਹੀਂ ਲੋੜ, ਪਰ ਇਹ ਕੰਮ ਤਾਂ ਤੁਹਾਡੇ ਕੋਲ ਕਰਵਾਇਆ ਗਿਆ ਕਿਉਂਕਿ ਇਸ ਚੀਜ਼ ਦਾ ਅੱਗੇ ਯੂਜ਼ ਹੋਏਗਾ। ਚਲੋ ਠੀਕ ਹੈ, ਨੈਕਸਟ ਵੱਧਦੇ ਆਪਾਂ। ਪ੍ਰੈਕਟਿਸ ਵਾਸਤੇ ਤੁਸੀਂ ਆਪੇ ਕਰ ਲਿਆ ਜੀ, ਨਾ ਆਹ ਵਾਲਾ ਪਹਿਲੇ ਸਰਟੀਫਿਕੇਟ ਕਿਹੜੀ ਏ ਪੀ ਹੈ, ਕਿ ਏ ਪੀ ਨਹੀਂ ਹੈ, ਠੀਕ ਹੈ ਨਾ, ਇਹੋ ਜਿਹਾ ਇਹ ਚੀਜ਼ ਦਾ ਥੋੜ੍ਹਾ ਆਪਾਂ ਕਰਾਂਗੇ ਕਿ ਏ ਪੀ ਹੈ ਕਿ ਏ ਪੀ ਨਹੀਂ ਹੈ। ਦੋ ਸੱਤ ਬਾਰਾਂ, ਦੋ ਸੱਤ ਬਾਰਾਂ ਚਲੋ ਦੇਖੋ ਨੈਕਸਟ ਆਪਾਂ ਕੀ ਕਰਦੇ ਹਾਂ, ਕਹਿੰਦਾ ਕਿ ਦੋ ਸੱਤ ਬਾਰਾਂ ਦਾ ਦਸਵਾਂ ਪਦ ਪਤਾ ਕਰੋ, ਪਤਾ ਕਰੋ, ਠੀਕ ਹੈ। ਤਾਂ ਇਸ ਕੁਸ਼ਚਨ ਦੇ ਵਿੱਚ ਆਪਾਂ ਕੀ ਕਰਾਂਗੇ, ਇਸ ਕੁਸ਼ਚਨ ਦੇ ਵਿੱਚ ਦੇਖੋ ਦੋ ਸੱਤ ਬਾਰਾਂ ਦਾ ਦਸਵਾਂ ਪਦ ਪਤਾ ਕਰੋ, ਮਤਲਬ ਕਿ ਟੈਂਥ ਰਕਮ, ਟੈਂਥ ਰਕਮ ਪਤਾ ਕਰੋ, ਟਰਮ ਟੈਂਥ ਨਾ, ਟੀ ਟੈਨ ਪਤਾ ਕਰੋ, ਦਸਵੀਂ ਰਕਮ ਪਤਾ ਕਰੋ। ਤਾਂ ਟੀ ਟੈਨ ਦਾ ਹੁਣੇ ਹੁਣੇ ਆਪਾਂ ਫਾਰਮੂਲਾ ਸਿੱਖਿਆ ਹੈ ਕਿ ਟੀ ਟੈਨ ਜਿਹੜਾ ਹੁੰਦਾ ਏ ਪਲੱਸ ਕਿੰਨੇ ਡੀ, ਬਈ ਏ ਪਲੱਸ ਇੱਕ ਘੱਟ ਕੇ ਹੈ ਨਾ, ਦਸ ਦੇ ਵਿੱਚ ਇੱਕ ਮਾਈਨਸ ਕੀਤਾ ਤਾਂ ਏ ਪਲੱਸ ਨੌ ਡੀ ਆ ਜਾਏਗਾ, ਤਾਂ ਏ ਪਲੱਸ ਕਿੰਨਾ ਡੀ, ਨੌ ਡੀ। ਅੱਛਾ ਏ ਆਪਣੇ ਕੋਲ ਕਿੰਨਾ, ਵੀ ਏ ਏ ਕੀ ਹੁੰਦਾ ਹੁੰਦਾ ਪਹਿਲੇ ਵਾਲਾ, ਤਾਂ ਏ ਆਪਣੇ ਕੋਲ ਦੋ ਬਣਿਆ ਪਲੱਸ ਨੌ, ਔਰ ਡੀ ਕਿੰਨਾ, ਤਾਂ ਡੀ ਦਾ ਫਾਰਮੂਲਾ ਤਾਂ ਪਤਾ ਹੀ ਹੈ ਵੀ ਟੀ ਟੂ ਮਾਈਨਸ ਟੀ ਵਨ, ਯਾਨੀ ਕਿ ਦੂਸਰੇ ਦਿਨ ਚੋਂ ਪਹਿਲਾਂ ਮਾਈਨਸ ਕਰ ਲਓ, ਡੀ ਬਰਾਬਰ ਕੀ ਹੁੰਦਾ, ਟੀ ਟੂ ਮਾਈਨਸ ਟੀ ਵਨ। ਦੇਖੋ ਇਹ ਚੀਜ਼ਾਂ ਸਾਰੀਆਂ ਨਾ ਆਵਲੀਆਂ, ਟੀ ਟੂ ਮਾਈਨਸ ਟੀ ਵਨ, ਇਹ ਸਿਰਫ ਤੁਹਾਨੂੰ ਸਮਝਾਉਣ ਵਾਸਤੇ ਹੈ, ਇਹ ਨਹੀਂ ਵੀ ਆਪਾਂ ਹਰ ਇੱਕ ਕੁਸਚਨ ਦੇ ਵਿੱਚ ਐਵੇਂ
देखो एक खुद भी नहीं करना एक क्योंकि पेपर के सारे पर टाइम बहुत कट होएगा तो जरूरी तो नहीं है ना कि तुम सीएम ही करोगे कि टी 10 लिखना जरूरी है ये बस नौ नहीं ये तो अपन अपने दिमाग के बीच पहले ही फिट होएगा सारा कुछ भी टी 10 जेड़ा होता है ए प्लस नौ डी आप ओवर उस तो बाद डी अपन पता भी दूसरे दिन जो पहला माइनस कर दो तो सात दिन जो दो माइनस कितने पांच आ जाएगा आप ये तो सिर्फ तुम समझाने वास्ते लिखा लिखा है कि डी बराबर टी टू माइनस टी वन टी टू कितना सात माइनस दो कितना बनया पांच बनया तो अपना जो आंसर निकल के आएगा दो प्लस नौ और नौ डी कितना पांच है ना तो नौ पंजा पंताली नौ पंजा पंताली पंताली ते दो कितना पड़ गया संताली तो ये जो संताली आंसर है इनका दसवीं रकम है टेंथ टर्म जी है संताली बनेगी ਆਪਾਂ ਐਵੇਂ ਨਹੀਂ ਕਰਨਾ ਹੈਗਾ ਆਪਾਂ ਇੰਨਾ ਲੈਂਥੀ ਪ੍ਰੋਸੈਸ ਦੇਖੋ ਐਨਾ ਕੰਮ ਥੋੜ੍ਹਾ ਕਰਾਂਗੇ ਸਾਰਾ ਆਪਾਂ ਨੂੰ ਤਾਂ ਸਿੰਪਲ ਜਿਹਾ ਪਤਾ ਲੱਗਿਆ ਟੈਨ ਦਸਵੀਂ ਦਸਵੀਂ ਟਰਮ ਦਸਵਾਂ ਪਦ ਪਤਾ ਕਰੋ ਉਹ ਕਿੰਨਾ ਹੁੰਦਾ ਏ ਪਲੱਸ ਨੋਟ ਡੀ ਤਾਂ ਨਾ ਤਾਂ ਆਪਾਂ ਆਪਣੀ ਏ ਲਿਖਾਂਗੇ ਨਾ ਡੀ ਲਿਖਾ ਵਾਲਾ ਡੀ ਕੁਝ ਨਹੀਂ ਯੂਜ਼ ਕਰਾਂਗੇ ਆਪਾਂ ਸਿੰਪਲ ਆਪਦੇ ਕੋਲ ਆਪਾਂ ਨੂੰ ਪਤਾ ਵੀ ਏ ਕਿੰਨਾ ਦੋ ਹੈ ਪਲੱਸ ਨੌ ਨੌ ਅਤੇ ਡੀ ਕਿੰਨਾ ਡੀ ਪੰਜ ਹੈ ਤਾਂ ਨੌ ਪੰਜਾ ਪੰਤਾਲੀ ਅਤੇ ਪੰਤਾਲੀ ਔਰ ਦੋ ਸੰਤਾਲੀ ਸਿੰਪਲ ਜਿਹਾ ਆਪਾਂ ਐਵੇਂ ਕਰਦਾ ਕਰਾਂਗੇ ਸੰਤਾਲੀ ਅਸਰ ਕਰਿਆ ਕਰਾਂਗੇ ਠੀਕ ਹੈ ਤਾਂ ਇਹ ਸਾਰੀਆਂ ਚੀਜ਼ਾਂ ਨੂੰ ਯੂਜ਼ ਨਹੀਂ ਕਰਨਾ ਹੈਗਾ ਤਾਂ ਇਹ ਤੁਹਾਡਾ ਅਗਲਾ ਕੁਐਸਚਨ ਸੀ ਨੈਕਸਟ ਦੇਖਦੇ ਹਾਂ ਆਪਾਂ ਠੀਕ ਹੈ ਤਾਂ ਤੁਸੀਂ ਜਦੋਂ ਨੋਟ ਦੇ ਵਿੱਚ ਜਿਹੜੇ ਨਾ ਬੈਠੇ ਜੇ ਨਾ ਪਾਊਸ ਕਰ ਦਿਆ ਕਰੋ ਨਾਲ ਚਲੋ ਵੀ ਤਾਂ ਦੇਖੋ ਨੈਕਸਟ ਕੁਐਸਚਨ ਕੀ ਹੈ ਕਿ ਉਹ ਕਹਿੰਦਾ 21 18 15 ਦਾ ਕਿਨਵਾ ਪਦ ਮਾਈਨਸ 81 ਹੈ ਯਾਨੀ ਕਿ ਕਿੰਨੀ ਰਕਮ ਆਈ ਆ ਦੇ ਵਿੱਚ ਮਾਈਨਸ 81 ਉਹ ਆਪਾਂ ਨੂੰ ਨਹੀਂ ਪਤਾ ਕਿ ਕਿੰਨੇ ਨੰਬਰ ਤੇ ਹੈ ਟੀ ਪਤਾ ਕਰਨੇ ਟੀ ਐਨ ਯਾਨੀ ਕਿ ਕਿੰਨੀ ਰਕਮ ਹੈ ਐਨ ਥਟ ਤਾਂ ਆਪਾਂ ਨੂੰ ਨਹੀਂ ਪਤਾ ਆਪਾਂ ਕਹਾਂਗੇ ਕਿ ਉਹ ਚਲੋ ਕਿਸੇ ਜਿਵੇਂ 21 ਹੈ ਨਾ ਇਹ ਵਾਲਾ ਕੀ ਹੈ 21 ਹੈ ਫਿਰ ਕਿੰਨਾ 18 ਹੈ ਫਿਰ ਨੈਕਸਟ ਕਿੰਨਾ 15 ਹੈ ਐਵੇਂ ਕਰਦੇ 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 ਲਾਸਟ ਤੇ ਨਾ ਕਿਤੇ ਮਾਈਨਸ ਦਾ 81 ਹੈ माइनस क्या सी है तो बस यही चीज आपको पता करनी है ये है कि एम है ना एम टर्म है ये एम टर्म है ये एम की कीमत तो पता करनी है कितने नंबर पे है तो देखो अपन को कहने की टी टी एन नंबर पे है और टी एन तो एन नंबर पे है ये है कि नहीं माइनस दी 81 ये तो पता है ना सारे में ये वाला टी एन का फार्मूला होने या पास ही क्या सीखा ये फार्मूला है कि ए प्लस एन माइनस एक डी है ना ਜਿਹੜੀ ਜਿੰਨਵੀਂ ਰਕਮ ਆਪਾਂ ਨੂੰ ਨਹੀਂ ਪਤਾ ਕਿੰਨੀ ਹੈ ਬਸ ਇਹ ਕੀ ਐਨ ਦੀ ਕੀਮਤ ਪਤਾ ਕਰਨੀ ਹੈ ਤੇ ਟੀ ਐਨ ਕੀ ਹੁੰਦਾ ਹੈ ਏ ਪਲੱਸ ਇੱਕ ਇੱਥੇ ਡੀ ਹੁੰਦਾ ਹੈ ਕਿੰਨਾ ਜਿੰਨੀ ਵੀ ਰਕਮ ਹੋਵੇ ਉਹਦੇ ਨਾਲ ਇੱਕ ਘੱਟ ਪਰ ਆਪਾਂ ਨੂੰ ਪਤਾ ਹੀ ਨਹੀਂ ਤਾਂ ਆਪਾਂ ਇਹਨੂੰ ਐਨ ਲਿਖਣਾ ਹੈ ਤਾਂ ਐਨ ਮਾਈਨਸ ਇੱਕ ਡੀ ਔਰ ਬਰਾਬਰ ਕਿੰਨਾ ਮਾਈਨਸ ਦਾ 81 ਆ ਗਿਆ ਚਲੋ ਇਹ ਕਿੰਨਾ ਏ ਏ ਪਹਿਲੇ ਨੰਬਰ ਪਰ ਹੁੰਦਾ ਹੈ ਨਾ ਤਾਂ ਇਹ ਕਿੰਨਾ ਬਣ ਗਿਆ 21 ਬਣ ਗਿਆ ਵੀ ਪਲੱਸ एन माइनस एक और डी डी किन्ना डी अपन पता है कि दोनों डी माइनस करने हैं 18 के बीच 21 माइनस कर दें तो डी आ जाएगा तो डी किन्ना बढ़िया भी 18 के बीच 21 करे तो 3 बन जाएंगे और 18 के बीच छोटी संख्या के बीच बड़ी संख्या माइनस की जा रही है तो वो वाला की बन जाएगा माइनस का 3 आएगा अपने को देखो 18 के बीच 21 माइनस करेंगे अब किन्ना बन जाएगा माइनस का 3 बन जाएगा तो डी की जगह पे की लिख दो भी माइनस का तीन माइनस तीन वाले नाला मल्टीप्लाई हो रहा है बराबर कितना बनया 81 बनया चलो तो 81 फिर आगे देखो ए वाला 21 इधर प्लस हो रहा है दूसरी साइड पे जाके ये माइनस हो जाना है अपने को एन माइनस 1 इनटू माइनस का 3 और बराबर 81 माइनस से और उधर जाके माइनस जेड़ा 21 बन जाएगा ठीक है तो देखो एन माइनस 1 इनटू माइनस 3 ਪਰ ਬਰਾਬਰ ਇਹਨਾਂ ਦਾ ਦੇਖੋ ਆ ਇਹ ਵਾਲੇ ਵੀ ਮਾਈਨਸ ਹੈ ਇਹ ਵਾਲੇ ਵੀ ਮਾਈਨਸ ਹੈ ਤਾਂ ਇਹਨਾਂ ਦਾ ਪਲੱਸ ਹੋ ਜਾਂਦਾ ਹੁੰਦਾ ਦੋਨਾਂ ਦਾ ਜੋੜ ਹੋ ਜਾਏਗਾ ਪਰ ਨਿਸ਼ਾਨ ਉਹ ਸੇਮ ਜਿਹੜਾ ਦੋਨਾਂ ਦੇ ਨਾਲ ਲੱਗਿਆ ਹੋਇਆ ਹੈ ਤਾਂ ਇਹ ਬਣਿਆ 102 ਬਣ ਜਾਏਗਾ 102 ਦਾ ਮਾਈਨਸ 10 ਹੁਣ ਦੇਖੋ ਆ ਤਿੰਨ ਮਲਟੀਪਲਾਈ ਹੈ ਦੂਸਰੇ ਦੂਸਰੀ ਸਾਈਡ ਤੇ ਜਾ ਕੇ ਇਹ ਡਿਵਾਈਡ ਹੋ ਜਾਣਾ ਤਾਂ ਆਪਣੇ ਕੋਲ ਕੀ ਬਣਿਆ n ਮਾਈਨਸ 1 ਔਰ ਬਰਾਬਰ ਕਿੰਨਾ ਮਾਈਨਸ ਦਾ 102 ਔਰ ਨੀਚੇ ਕਿੰਨਾ ਆ ਜਾਏਗਾ ਜਿਹੜਾ ਤੇ ਇਹ ਜਿਹੜਾ ਹੈ ਤੇ ਮਲਟੀਪਲਾਈ ਆ ਦੂਸਰੀ ਸਾਈਡ ਤੇ ਡਿਵਾਈਡ ਹੋ ਜਾਏਗਾ ਤਾਂ ਮਾਈਨਸ ਨਾਲ ਮਾਈਨਸ ਕੈਨਸਲ ਕਰ ਦਾਂਗੇ ਤਾਂ 3 ਔਰ 3 3 ਗੁਣਾ 3 3 3 9 3 ਚੋਕੇ 12 ਤਾਂ ਆਪਣੇ ਕੋਲ n ਮਾਈਨਸ 1 ਜਿਹੜਾ ਉਹ ਬਣਿਆ 34 ਠੀਕ ਹੈ ਪਰ n ਬਰਾਬਰ ਕਿੰਨਾ ਬਣ ਜਾਏਗਾ 34 ਪਲੱਸ 1 ਔਰ ਕਿੰਨਾ ਬਣਿਆ ਵੀ n ਬਰਾਬਰ ਕੀ ਹੈ 35 ਆਨਸਰ ਆ ਜਾਏਗਾ ਤਾਂ ਆਪਣਾ ਜਿਹੜਾ ਆਨਸਰ ਕੀ ਹੈ 35 ਠੀਕ ਹੈ ਇਹ ਕੀ ਬਣਿਆ ਦੇਖੋ ਕੀ ਬਣਿਆ ਆਪਣਾ ਆਨਸਰ ਕਿੰਨਾ ਬਣਿਆ 35 n ਜਿਹੜਾ ਮਾਈਨਸ 81 ਹੈ ਉਹ ਕਿੰਨੇਵੇਂ ਨੰਬਰ ਤੇ ਆ ਰਿਹਾ ਹੈ
ਕਿਹਦੇ ਨੰਬਰ ਤੇ ਆ ਰਿਹਾ 35 ਨੰਬਰ ਠੀਕ ਹੈ ਤਾਂ ਕਲੀਅਰ ਹੋਏਗਾ ਸਾਰਿਆਂ ਨੂੰ ਕਿ ਇਹ ਵਾਲਾ ਕਨਸੈਪਟ ਕਲੀਅਰ ਹੈ ਪਰ ਆਪਾਂ ਨੂੰ ਐਵੇਂ ਨਹੀਂ ਕਰਾਂਗੇ ਵੀ ਠੀਕ ਹੈ ਕਿੰਨਾ ਲੈਂਥੀ ਪ੍ਰੋਸੈਸ ਹੈ ਹਨਾ ਲੈਂਥੀ ਪ੍ਰੋਸੈਸ ਹੈ ਕਿ ਨਹੀਂ ਹੈ ਹਾਂਜੀ ਔਖਾ ਲੱਗ ਰਿਹਾ ਕਿ ਨਹੀਂ ਔਖਾ ਲੱਗ ਰਿਹਾ ਨਾ ਔਖਾ ਲੱਗ ਰਿਹਾ ਤਾਂ ਇਹਨੂੰ ਆਪਾਂ ਇੱਕ ਲਾਈਨ ਕਿਉਂ ਐਵੇਂ ਨਾ ਕੰਮ ਕਰਨ ਦੀ ਬਜਾਏ ਜੇ ਇੱਕ ਲਾਈਨ ਦੇ ਵਿੱਚ ਕਰ ਦਿੱਤਾ ਜਾਏ ਤਾਂ ਫਿਰ ਠੀਕ ਹੈ ਕਿ ਗਲਤ ਹੈ ਸਹੀ ਹੈ ਨਾ ਫਿਰ ਤਾਂ ਚਲੋ ਇੱਕੋ ਸਿੰਗਲ ਲਾਈਨ ਦੇ ਵਿੱਚ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਠੀਕ ਹੈ ਤਾਂ ਸਿੰਗਲ ਲਾਈਨ ਦੇ ਵਿੱਚ ਕਰਦੇ ਹਾਂ ਨੂੰ ਤਾਂ ਦੇਖੋ ਵੀ ਅਸੀਂ ਸਿੰਗਲ ਲਾਈਨ ਦੇ ਵਿੱਚ ਆਪਾਂ ਕਰ ਲੈਂਦੇ ਹਾਂ ਸ਼ਾਰਟਕਟ ਤੁਸੀਂ ਸਮਝੋਗੇ ਠੀਕ ਹੈ ਇਸ ਚੀਜ਼ ਦਾ ਸ਼ਾਰਟਕਟ ਹੁਣ ਤੁਹਾਡੇ ਸਾਹਮਣੇ ਆਉਣ ਲੱਗਿਆ ਚਲੋ ਇਹਨੂੰ ਨੋਟ ਨਹੀਂ ਕਰਨਾ ਵੀ ਇਹ ਜਿਹੜਾ ਲੈਂਥੀ ਹੈ ਇਹ ਚੀਜ਼ ਜ਼ਿਆਦਾ ਲੈਂਥੀ ਹੈ ਅੱਛਾ ਆਪਾਂ ਨੂੰ ਕਹਿੰਦਾ ਧਿਆਨ ਦੇ ਲਓ ਹੁਣ ਸਿੱਖੋ ਸ਼ਾਰਟ ਟ੍ਰਿਕ ਜਿਹੜੀ ਹੈ ਦੀ ਸ਼ਾਰਟਕਟ ਤੇ ਤਾਂ ਕੀ ਸ਼ਾਰਟ ਟ੍ਰਿਕ ਹੈ ਵੀ ਇਸ ਚੀਜ਼ ਦੀ ਇਸ ਚੀਜ਼ ਨੂੰ ਆਪਾਂ ਕਿਵੇਂ ਕਰਦੇ ਹਾਂ ਦੇਖੋ ਆਪਾਂ ਨੂੰ ਕੋਈ ਕੀ ਬੋਲਿਆ ਹੈ ਕਿ 21 18 ਤੇ 15 ਉਹਦੇ ਵਿੱਚ ਨਾ ਕਿਤੇ ਮਾਈਨਸ ਦਾ 81 ਆਏਗਾ ਵੀ ਤੇ ਕਿੰਨੇ ਨੰਬਰ ਵਾਲਾ ਵੀ ਠੀਕ ਹੈ ਆਪਾਂ ਨੂੰ ਇਸ ਚੀਜ਼ ਦਾ ਪਤਾ ਨਾ ਸਾਰਿਆਂ ਨੂੰ ਜਦੋਂ 21 ਤੋਂ ਲੈ ਕੇ 81 ਦੇ ਵਿੱਚ ਇਹ ਵਾਲਾ ਜਿਹੜਾ ਲਾਸਟ ਨੰਬਰ ਤੇ ਆ ਰਿਹਾ 81 ਮਾਈਨਸ ਹੈ ਇੱਥੇ ਕਹਾਣੀ ਖਤਮ ਕਰਤੀ ਉਹਨੇ ਇਹ ਲਾਈਨ ਵਾਈਟੀ ਖਤਮ ਕਰਤੀ ਤਾਂ ਕਹਿੰਦਾ ਵੀ ਇਹ ਆਪਾਂ ਹੁਣ ਨਾ ਪਤਾ ਕਰ ਲਾਂਗੇ ਵੀ ਇੱਥੋਂ ਲੈ ਕੇ ਤੇ ਐਨੇ ਤੱਕ ਟੋਟਲ ਕਿੰਨੀਆਂ ਰਕਮ ਹੈ ਨਾ ਕਿੰਨੀਆਂ ਟਰਮ ਹੈ ਤਾਂ ਟਰਮ ਪਤਾ ਕਰਨ ਦਾ ਦੇਖੋ ਜਦੋਂ ਵੀ ਤੁਹਾਡੇ ਕੋਲ ਦੋ ਚੀਜ਼ਾਂ ਹੋਣੀਆਂ ਚਾਹੀਦੀਆਂ ਕਿਹੜੀਆਂ ਕਿਹੜੀਆਂ ਇੱਕ ਤਾਂ ਦੇਖੋ ਫਸਟ ਪਹਿਲੀ ਰਕਮ ਠੀਕ ਹੈ ਨਾ ਫਸਟ ਟਰਮ ਇੱਕ ਤੁਹਾਡੇ ਕੋਲ ਕੀ ਹੋਣੀ ਚਾਹੀਦੀ ਹੈ ਲਾਸਟ ਇੱਕ ਤਾਂ ਦੋ ਚੀਜ਼ਾਂ ਤਾਂ ਇਹ ਹੋਣੀਆਂ ਚਾਹੀਦੀਆਂ ਔਰ ਤੀਸਰਾ ਆਪਣੇ ਕੋਲ ਡੀ ਹੋਣਾ ਚਾਹੀਦਾ ਕੋਮਨ ਡਿਫਰੈਂਸ ਇਹਨਾਂ ਦਾ ਅੰਤਰ ਕਿੰਨਾ ਠੀਕ ਹੈ ਤਾਂ ਸਮਝ ਲਓ ਤੁਹਾਡਾ ਕੰਮ ਖਤਮ ਹੋ ਗਿਆ ਆਪਾਂ ਪਤਾ ਕਰ ਲੈਣੇ ਕਿ ਕਿੰਨੀਆਂ ਟਰਮ ਨੰਬਰ ਆਫ ਟਰਮ ਕਿੰਨੀ ਹੈ ਐਨ ਕਿੰਨੀਆਂ ਦੇ ਵਿੱਚ ਤਾਂ ਦੇਖੋ ਕੀ ਕਰਨਾ ਕੀ ਹੋਏਗਾ ਸਭ ਤੋਂ ਪਹਿਲਾ ਕੰਮ ਇੱਕ ਲਾਸਟ ਸੰਖਿਆ ਵੀ ਲਾਸਟ ਵਾਲੀ ਕੀ ਹੈ 81 ਠੀਕ ਹੈ ਉਹਦੇ ਵਿੱਚੋਂ ਮਾਈਨਸ ਕਰਨੀ ਹੈ ਫਸਟ ਪਹਿਲੇ ਵਾਲੀ ਕਿਹੜੀ ਹੈ 21 ਵੀ ਬਟ ਆ ਉਹਨਾਂ ਦਾ ਅੰਤਰ ਡਿਫਰੈਂਸ ਡਿਫਰੈਂਸ ਕਿੰਨੇ ਦਾ ਦੇਖੋ 18 ਤੇ 21 ਦੇ ਵਿੱਚ ਕਿੰਨੇ ਦਾ ਅੰਤਰ ਹੈ 3 ਦਾ ਲੇਕਿਨ ਉਹ ਮਾਈਨਸ ਦਾ 3 ਅੰਤਰ ਆਏਗਾ ਦੇਖੋ ਇਹਦੇ ਵਿੱਚੋਂ ਮਾਈਨਸ ਕਰਾਂਗੇ 18 ਵਿੱਚੋਂ 21 ਦਾ ਕਿੰਨਾ ਬਣਿਆ ਮਾਈਨਸ 3 ਤਾਂ ਇਹਨਾਂ ਕੰਮ ਕਰਕੇ ਪਰ ਇੱਕ ਪਲੱਸ ਲਾ ਦੇਣਾ ਕਲੀਅਰ ਹੈ ਦੁਬਾਰਾ ਫਿਰ ਚੀਜ਼ ਨੂੰ ਸਮਝੋ ਜਦੋਂ ਵੀ ਆਹੋ ਦੀ ਸਿਚੁਏਸ਼ਨ ਬਣ ਜੇ ਵੀ ਆਪਾਂ ਨੂੰ ਪਹਿਲੀ ਰਕਮ ਦਿੱਤੀ ਹੋਏ ਇੱਕ ਲਾਸਟ ਦਿੱਤੀ ਹੋਏ ਪਰ ਇੱਕ ਉਹਨਾਂ ਦਾ ਡੀ ਪਤਾ ਲੱਗ ਰਿਹਾ ਹੋਵੇ ਇਹਨਾਂ ਦੋਨਾਂ ਦਾ ਡੀ ਆਪਾਂ ਨੂੰ ਪਤਾ ਲੱਗ ਰਿਹਾ ਤਾਂ ਕਿੰਨੀਆਂ ਰਕਮਾਂ ਦੇ ਵਿੱਚ ਆਪਾਂ ਚੈੱਕ ਕਰਦੇ ਹਾਂ ਤਾਂ ਦੇਖੋ ਲਾਸਟ ਦੇ ਵਿੱਚੋਂ ਪਹਿਲੀ ਮਾਈਨਸ ਔਰ ਵੱਡਾ ਉਹਨਾਂ ਦਾ ਅੰਤਰ ਤੇ ਪਲੱਸ 1 ਤਾਂ ਕਿੰਨਾ ਬਣ ਜਾਏਗਾ ਫਿਰ ਚੈੱਕ ਕਰੋ ਦੇਖੋ 81 ਤੇ 21 102 ਬਣ ਗਿਆ ਮਾਈਨਸ ਦੇ ਔਰ ਨੀਚੇ ਕਿੰਨਾ ਆ ਗਿਆ ਮਾਈਨਸ ਦਾ 3 ਆ ਗਿਆ ਔਰ ਵਿੱਚ ਪਲੱਸ ਦਾ 1 ਦਿੱਤਾ ਤਾਂ ਇਹਨੂੰ ਕਰੋ ਤਾਂ ਇਹ 3 ਨਾਲ 3 3 ਤੋਂ 3 ਗੁਣਾ 3 9 ਔਰ 3 ਚੌਕੇ 12 ਤਾਂ ਆਪਣਾ ਜਿਹੜਾ ਆਨਸਰ ਹੈ 34 ਪਲੱਸ 1 ਬਰਾਬਰ ਕਿੰਨਾ ਬਣਿਆ 35 ਇਸੇ ਕੁਸਚਨ ਨੂੰ ਦੇਖੋ ਆਪਾਂ ਪਹਿਲਾਂ ਕਿੰਨੇ ਲੈਂਥੀ ਪ੍ਰੋਸੈਸ ਨਾਲ ਕੀਤਾ ਐਨ ਵਾਲਾ ਫਾਰਮੂਲਾ ਲਾਇਆ ਏ ਪਲੱਸ ਐਨ ਮਾਈਨਸ ਇਕੁਅਲ ਡੀ ਫਿਰ ਐਨ ਕੀ ਹੈ ਡੀ ਕੀ ਹੈ ਸਾਰਾ ਕੁਝ ਤਾਂ ਉਹਨਾਂ ਕੰਮ ਕਰਨ ਤੋਂ ਦੀ ਬਜਾਏ ਆਪਾਂ ਕੀ ਕਰ ਲੈਂਦੇ ਹਾਂ ਸਿੰਪਲ ਸ਼ਾਰਟ ਟ੍ਰਿਕ ਲਾਈਕ ਕਿਹੜੀ ਟ੍ਰਿਕ ਲਾਸਟ ਦੇ ਵਿੱਚੋਂ ਪਹਿਲੇ ਵਾਲੀ ਮਾਈਨਸ ਕਰੋ ਡੀ ਨਾਲ ਭਾਗ ਕਰ ਲਓ ਪਰ ਪਲੱਸ 1 ਕਰ ਦੋ ਆਨਸਰ ਆ ਜਾਏਗਾ ਠੀਕ ਹੈ ਤਾਂ ਇਹ ਨੋਟ ਕਰ ਲਓ ਪਾਸ ਪਾਸ ਸਹੀ ਹੋ ਗਿਆ ਚੈੱਕ ਕਰੀਏ ਫਿਰ ਹਾਂਜੀ ਸਰ ਇੱਕ ਇਹ ਕਰਦੇ ਹਾਂ ਆਪਾਂ ਤਾਂ ਬਰਮਾ ਬਾਰੇ ਖੋਲੇ ਚਲੋ ਠੀਕ ਹੈ ਦੇਖੋ A ਅਤੇ D ਪਤਾ ਕਰੋ ਜਿਸ ਦਾ ਤੀਸਰਾ ਪਦ 5 ਤੇ 17ਵਾਂ ਪਦ 9 ਆ ਜੀ ਤਾਂ ਇੱਕ ਨਵਾਂ ਕੁਐਸਚਨ ਆਪਣੇ ਸਾਹਮਣੇ ਚੈੱਕ ਕਰੋ ਇਹਨਾਂ ਧਿਆਨ ਨਾਲ ਸਾਰੇ ਜਿਹੜੇ ਤਾਂ ਦੇਖੋ A ਪਤਾ ਕਰਨਾ ਆਪਾਂ D ਪਤਾ ਕਰਨਾ ਜੇ N ਵਗੈਰਾ ਪਤਾ ਕਰਨਾ ਹੁੰਦਾ ਤਾਂ ਉਦੋਂ ਆਪਾਂ ਨੂੰ A ਤੇ D ਦਿੱਤਾ ਹੋਣਾ ਸੀਗਾ ਲੇਕਿਨ ਇੱਥੇ ਤਾਂ ਕੁਝ ਹੋਰ ਦੇ ਦਿੱਤਾ ਠੀਕ ਹੈ ਤਾਂ ਇੱਥੇ ਜਿਹੜਾ ਕਨਸੈਪਟ ਲੱਗੇਗਾ ਤੁਹਾਡਾ ਉਹ ਕਨਸੈਪਟ ਲੱਗੇਗਾ ਜਿਹੜਾ ਆਪਾਂ ਕਰਦੇ ਹੁੰਦੇ 10th ਕਲਾਸ ਦੇ ਮੈਥ ਦੇ ਵਿੱਚ ਕਿ ਜਿਹੜਾ ਐਲੀਮੀਨੇਸ਼ਨ ਮੈਥਡ ਜਿਹਨੂੰ ਵਿਲੋਪਨ ਵਿਧੀ ਕਹਿੰਦੇ ਹੁੰਦੇ ਆ ਐਕਸ ਐਕਸ ਨੂੰ ਐਲੀਮੀਨੇਟ ਕਰ ਲੈਣੇ ਕੱਟ ਦੇਣੇ ਹੁੰਦੇ ਆ ਜਾਂ ਵਾਈ ਨੂੰ ਐਲੀਮੀਨੇਟ ਕਰਦੇ ਆ ਤਾਂ ਉਹ ਵਾਲਾ ਜਿਹੜਾ ਦੋ ਚੱਲ ਵਾਲੇ ਰੇਖੀ ਸਮੀਕਰਨ ਟੌਪਿਕ ਹੈ ਉਹ ਵਾਲਾ ਕਨਸੈਪਟ ਇੱਥੇ ਥੋੜ੍ਹਾ ਜਿਹਾ ਯੂਜ਼ ਹੋਏਗਾ ਚਲੋ ਚੈੱਕ ਕਰਦੇ ਹਾਂ ਅਤੇ ਉਹਨੇ ਕੀ ਬੋਲਿਆ ਕਿ ਇਹ ਅਤੇ ਡੀ ਪਤਾ ਕਰੋ ਜਿਹਦਾ ਤੀਸਰਾ ਪਦ 5 ਅਤੇ 17ਵਾਂ ਪਦ 9 ਹੈ ਤਾਂ ਤੀਸਰਾ ਪਦ ਦਾ ਮਤਲਬ ਕੀ ਹੋ ਗਿਆ ਵੀ ਥਰਡ ਰਕਮ T3 ਉਹਨੇ ਦਿੱਤਾ ਹੋਇਆ T3 ਕਿੰਨਾ ਦਿੱਤਾ ਵੀ T3 ਇਹਨਾਂ ਨੇ ਕਿੰਨਾ ਬੋਲਿਆ ਹੋਇਆ 5 ਹੈ T3 ਬਰਾਬਰ 5 ਹੈ ਔਰ
ਨੈਕਸਟ ਜਿਹੜਾ 7ਵਾਂ ਤਾਂ T7 ਦਿੱਤੀ ਆਪਾਂ ਨੂੰ ਉਹ ਕਿੰਨੀ ਹੈ 9 ਚਲੋ ਦੇਖਦੇ ਹਾਂ ਆਪਾਂ ਤਾਂ ਫਿਰ ਉਹਨੇ ਕੀ ਆਪਾਂ ਨੂੰ ਦੇਖੋ ਪਤਾ T3 ਦਾ ਮਤਲਬ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ ਹੋਏਗਾ ਕਿ T3 ਹੁੰਦਾ ਕੀ ਹੈ T3 ਦਾ ਕੀ ਮਤਲਬ ਹੈ ਏ ਪਲੱਸ ਕਿੰਨੇ ਡੀ ਪਲਾ ਏ ਪਲੱਸ ਕਿੰਨੇ ਡੀ ਏ ਪਲੱਸ 4 ਡੀ ਕਿਉਂ ਇੱਕ ਮਾਈਨਸ ਕਰਨਾ ਹੁੰਦਾ ਤਾਂ ਏ ਪਲੱਸ 3 ਡੀ ਸੌਰੀ 3 ਡੀ 2 ਡੀ ਇਹ 3 ਪੁੱਛਿਆ ਤਾਂ ਏ T3 ਜਿਹੜਾ ਹੈ ਏ ਪਲੱਸ ਕਿੰਨੇ ਡੀ 2 ਡੀ ਵੀ ਏ ਪਲੱਸ 2 ਡੀ ਪਰ ਇਹ ਬਰਾਬਰ ਹੈ ਕਿ ਨਹੀਂ ਵੀ ਪਾਣੀ ਦੇ ਆ ਰਹੀ ਨੈਕਸਟ ਆਪਣੇ ਕੋਲ T7 ਤਾਂ ਇਹ ਏ ਪਲੱਸ ਕਿੰਨਾ ਡੀ ਹੋ ਗਿਆ 6 ਡੀ ਹੋ ਗਿਆ ਪਰ ਇਹ ਬਰਾਬਰ ਕਿੰਨੇ ਦੇ ਆ 9 ਦੇ ਚਲੋ ਹੁਣ ਇਹਨਾਂ ਦੋਨਾਂ ਦੇ ਵਿੱਚੋਂ ਆਪਾਂ ਨੂੰ ਤੇ ਉਹ ਐਲੀਮੀਨੇਟ ਕਰ ਦਿੰਦੇ ਆ ਆਪਾਂ ਏ ਨੂੰ ਘਟ ਦਿੰਦੇ ਆ ਨਾ ਤਾਂ ਇਹ ਐਵੇਂ ਤਾਂ ਨਹੀਂ ਕੱਟਿਆ ਜਾਏਗਾ ਨਾ ਇਹ ਐਵੇਂ ਨਹੀਂ ਕੱਟਿਆ ਜਾਂਦਾ ਹੁੰਦਾ ਤਾਂ ਜਦੋਂ ਕਿਸੇ ਚੀਜ਼ ਨੂੰ ਕੱਟਣਾ ਹੋਏਗਾ ਤਾਂ ਕੱਟਣ ਦੇ ਲਈ ਆਪਾਂ ਕੀ ਕਰਨਾ ਹੈ ਇਸ ਦੇ ਅੱਗੇ ਮਾਈਨਸ ਲਾਣਾ ਪਏਗਾ ਵੀ ਠੀਕ ਹੈ ਤਾਂ ਦੋ ਜਿਹੜੇ ਅੱਖਰ ਤਾਂ ਕੱਟੇ ਜਾਂਦੇ ਹੁੰਦੇ ਆ ਜੇਕਰ ਇੱਕ ਪਲੱਸ ਦਾ ਹੋਵੇ ਔਰ ਇੱਕ ਕੀ ਹੈ ਮਾਈਨਸ ਦਾ ਹੋਵੇ ਉਹ ਵੀ ਕਿਵੇਂ ਕੱਟੇ ਜਾਂਦੇ ਆਪਾਂ ਤੁਹਾਨੂੰ ਇੱਕ ਚਲ ਕਨਸੈਪਟ ਦੱਸ ਦੇਣਾ ਕਿ ਆਪਣੇ ਕੋਲ ਮੰਨ ਕੇ ਚੱਲੋ ਮਾਈਨਸ ਦਾ 3 ਹੈ ਆ ਪਲੱਸ ਦਾ ਕਿੰਨਾ ਹੈ ਪਲੱਸ ਦਾ ਵੀ ਕੀ ਹੈ 3 ਹੈ ਤਾਂ ਇਹ ਆਪਸ ਦੇ ਵਿੱਚ ਕੱਟੇ ਜਾਣਗੇ 3 ਔਰ 3 0 ਹੋ ਜਾਏਗਾ ਠੀਕ ਹੈ ਤਾਂ ਇਹ ਕਿਵੇਂ ਪਤਾ ਲੱਗਦਾ ਹੁੰਦਾ ਵੀ ਕੱਟੇ ਜਾਂਦੇ ਆ ਦੇਖੋ ਮਾਈਨਸ 3 ਦਾ ਮਤਲਬ ਹੈ ਆਪਾਂ ਕਿਸੇ ਦਾ 3 ਰੁਪਏ ਕਿਸੇ ਦੇ ਦੇਣੇ ਆ ਵੀ ਠੀਕ ਹੈ ਔਰ ਪਲੱਸ 3 ਦਾ ਕੀ ਮਤਲਬ ਹੁੰਦਾ ਸਾ ਆਪਣੇ ਕੋਲ 3 ਰੁਪਏ ਹੈਗੇ ਆ ਤਾਂ ਇਹ ਜਦੋਂ 3 ਦੇਣੇ ਸੀਗੇ 3 ਆਪਣੇ ਕੋਲ ਆ ਤਾਂ ਆਪਾਂ ਦੇ ਦੇਾਂਗੇ ਉਹਨੂੰ ਤਾਂ ਆਪਣੇ ਕੋਲ ਕਿੰਨੇ ਬਚ ਜਾਣਗੇ 0 ਬਚ ਜਾਣਗੇ ਤਾਂ ਆਪਣਾ ਆਨਸਰ ਕਿੰਨਾ ਬਣ ਜਾਏਗਾ 0 ਚਲੋ ਇਸ ਚੀਜ਼ ਨੂੰ ਵੀ ਥੋੜਾ ਜਿਹਾ ਹੋਰ ਸਮਝੋ ਤਾਂ ਕੀ ਹੈ ਮੰਨ ਕੇ ਚਲੋ ਆਪਣੇ ਕੋਲ ਮਾਈਨਸ ਦਾ 3 ਪਲੱਸ 4 ਹੈ ਤਾਂ ਆਨਸਰ ਕਿੰਨਾ ਆਏਗਾ ਮਾਈਨਸ 3 ਮਾਈਨਸ 4 ਹੈ ਤਾਂ ਆਨਸਰ ਕਿੰਨਾ ਆਏਗਾ ਪਲੱਸ ਦਾ 3 ਔਰ ਪਲੱਸ ਦਾ 4 ਹੈ ਤਾਂ ਆਨਸਰ ਕਿੰਨਾ ਆਏਗਾ ਇਹ ਵੀ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਵੀ ਠੀਕ ਹੈ ਤਾਂ ਕੀ ਹੈ ਮਾਈਨਸ ਦੇ 3 ਰੁਪਏ ਆਪਣੇ ਕੋਲ ਸੀਗੇ ਔਰ 3 ਆਪਣਾ ਮਾਈਨਸ ਦਾ ਮਤਲਬ ਦੇਣੇ ਆ ਔਰ 3 ਆਪਣੇ ਕੋਲ ਹੈ ਆਪਣਾ ਖਾਤਾ ਕਲੀਅਰ ਹੋ ਗਿਆ ਵੀ 0 ਬਚ ਗਿਆ ਹੁਣ 3 ਰੁਪਏ ਦੇਣੇ ਆ 4 ਰੁਪਏ ਆਪਣੇ ਕੋਲ ਹੈ ਵੀ ਆਪਣੀ ਜੇਬ ਦੇ ਵਿੱਚ ਹੈ ਤਾਂ ਪਹਿਲਾ ਕੰਮ ਆਪਾਂ ਇਹ ਕਰਨਾ ਹੁੰਦਾ ਕਿ ਜਿਹੜਾ ਪੈਸਾ ਦੇਣਾ ਹੋਏਗਾ ਉਹ ਲਟਾਉਣਾ ਪਏਗਾ ਆਪਾਂ ਨੂੰ ਵਾਪਸ 3 ਦੇਣੇ ਸੀ 3 ਦੇ ਦਿੱਤੇ 4 ਸੀਗੇ ਤਾਂ ਕਿੰਨੇ ਬਚ ਗਏ ਆਪਣੇ ਕੋਲ 1 ਰੁਪਿਆ ਨਾ ਤਾਂ ਜੇ 1 ਬਚੇਗਾ ਹੁਣ ਇਹ ਕਿਵੇਂ ਪਤਾ ਲੱਗਦਾ ਹੁੰਦਾ ਮਾਈਨਸ ਆਏਗਾ ਕਿ ਪਲੱਸ ਆਏਗਾ ਤਾਂ ਉਹ ਵੀ ਚੀਜ਼ਾਂ ਤੋਂ ਵੀ ਆਪਣੇ ਕੋਲ ਬਚ ਗਏ ਹੋਣਾ ਨਾ 3 ਦੇਣੇ ਸੀ ਦੇ ਦਿੱਤੇ 1 ਬਚਿਆ ਜਿਹੜਾ ਬਚਿਆ ਹੁੰਦਾ ਆਪਣੇ ਵਾਲਾ ਪੈਸਾ ਪਲੱਸ ਦਾ ਹੁੰਦਾ ਹੁੰਦਾ ਵੀ ਆ 3 ਰੁਪਏ ਮਾਈਨਸ ਦੇ ਆ 4 ਰੁਪਏ ਮਾਈਨਸ ਦੇ ਆ ਤਾਂ ਮਤਲਬ ਕਿ ਦੋਨੋਂ ਇਸ ਸਿਚੁਏਸ਼ਨ ਦੇ ਵਿੱਚ ਕੀ ਆ ਆਪਾਂ ਪੈਸਾ ਦੇ ਹੀ ਰਹੇ ਆ ਕਿਸੇ ਨੂੰ ਤਾਂ ਜੇ ਪੈਸਾ ਦੇ ਰਹੇ ਆ ਦੇਣਾ ਨਾ ਤਾਂ 3 ਵੀ ਦੇਣ ਵਾਲੇ ਆ 4 ਵੀ ਦੇਣ ਵਾਲੇ ਆ ਨੁਕਸਾਨ ਹੋ ਰਿਹਾ ਆਪਾਂ ਨੂੰ ਤਾਂ ਆਪਾਂ ਟੋਟਲ ਕਿੰਨਾ ਕਿੰਨੇ ਰੁਪਏ ਦੇਣੇ ਆਪਾਂ ਨੂੰ 7 ਰੁਪਏ ਦੇਣੇ ਪੈਣਗੇ ਜੇ ਦੇਣੇ ਪੈਣਗੇ ਤਾਂ ਮਾਈਨਸ ਦਾ ਆ ਜਾਏਗਾ ਪਲੱਸ ਦਾ 4 ਆਪਣੇ ਕੋਲ ਹੈ ਪਲੱਸ ਦਾ 3 ਵੀ ਆਪਣੇ ਕੋਲ ਹੈ ਤਾਂ ਟੋਟਲ ਆਪਣੇ ਕੋਲ 7 ਰੁਪਏ ਹੈ ਔਰ ਆਪਣੇ ਕੋਲ ਹੈ ਤਾਂ ਫਿਰ ਇਹ ਕੀ ਬਣ ਜਾਣਗੇ ਪਲੱਸ ਵਾਲੇ ਤਾਂ ਇਹ ਚੀਜ਼ ਹੁੰਦੀ ਹੈ ਠੀਕ ਹੈ ਤਾਂ ਇਹਨਾਂ ਚੀਜ਼ਾਂ ਦਾ ਯੂਜ਼ ਕਰਦੇ ਆ ਆਪਾਂ ਤਾਂ ਹੁਣ ਦੇਖੋ ਇੱਥੇ ਤਾਂ ਆਪਣੇ ਕੋਲ A ਪਿਆ ਵੀ ਠੀਕ ਹੈ A ਜਿਹੜਾ ਹੈ A ਪਲੱਸ ਦਾ ਆ ਜਿਹਦੇ ਅੱਗੇ ਨਿਸ਼ਾਨ ਨਹੀਂ ਲੱਗਿਆ ਤਾਂ ਸਮਝ ਲਓ ਪਲੱਸ ਦਾ ਹੀ ਹੁੰਦਾ ਹੁੰਦਾ ਤਾਂ A ਵਾਲਾ ਪਲੱਸ ਦਾ ਆ ਵੀ A ਪਲੱਸ ਦਾ ਤਾਂ ਕੱਟੇ ਤਾਂ ਨਹੀਂ ਜਾਣਗੇ ਨਾ ਤਾਂ A ਤੇ A ਇੱਕ A ਤੇ ਇੱਕ ਇਹ ਦੋ ਇਹ ਬਣ ਜਾਏਗਾ ਪਰ ਆਪਾਂ ਐਲੀਮੀਨੇਟ ਕਰਨਾ ਹੈ ਇੱਕ ਚੀਜ਼ ਨੂੰ ਖਤਮ ਕਰਨਾ ਹੈ ਜੇ ਖਤਮ ਕਰਨਾ ਹੈ ਤਾਂ ਇਹਦਾ ਨਿਸ਼ਾਨ ਚੇਂਜ ਕਰਨਾ ਪਏਗਾ ਠੀਕ ਹੈ ਨਿਸ਼ਾਨ ਚੇਂਜ ਮਤਲਬ ਇਹਨੂੰ ਪਲੱਸ ਵਾਲੀ ਨੂੰ ਮਾਈਨਸ ਦਾ ਕਰਨਾ ਪਏਗਾ ਤਾਂ ਤੇ ਇਕੱਲੇ A ਨੂੰ ਨਹੀਂ ਆਪਾਂ ਮਾਈਨਸ ਕਰ ਸਕਦੇ ਜੇ A ਨੂੰ ਮਾਈਨਸ ਕਰ ਰਹੇ ਹਾਂ ਤਾਂ ਉਹਦੇ ਨਾਲ ਵਾਲੇ ਸਾਰਿਆਂ ਨੂੰ ਮਾਈਨਸ ਕਰਨਾ ਪਏਗਾ ਮਾਈਨਸ ਨਹੀਂ ਕਰਨਾ ਪਏਗਾ ਮਤਲਬ ਨਿਸ਼ਾਨ ਚੇਂਜ ਕਰਨਾ ਪਏਗਾ ਯਾਨੀ ਕਿ ਉੱਪਰ ਵਾਲੀ ਪੂਰੀ ਰਕਮ ਦੇ ਵਿੱਚੋਂ ਨੀਚੇ ਵਾਲੀ ਨੂੰ ਮਾਈਨਸ ਘਟਾ ਰਹੇ ਆ ਤਾਂ ਘਟਾਉਣ ਦੇ ਲਈ ਦੇਖੋ ਜਦੋਂ ਕਿਸੇ ਨੂੰ ਮਾਈਨਸ ਕਰਨਾ ਹੁੰਦਾ ਤਾਂ ਸਾਰੇ ਨਿਸ਼ਾਨ ਬਦਲ ਜਾਂਦੇ ਆ ਜੇ ਮਾਈਨਸ ਹੈ ਤਾਂ ਪਲੱਸ ਹੋ ਜਾਂਦਾ ਪਲੱਸ ਹੈ ਤਾਂ ਮਾਈਨਸ ਹੋ ਜਾਂਦਾ ਤਾਂ ਇੱਥੇ ਦੇਖੋ ਆਪਣੇ ਕੋਲ ਆ A ਹੈ A ਪਲੱਸ ਦਾ ਤੇ ਇਹਨੂੰ ਮਾਈਨਸ ਕਰ ਦੋ ਜੀ ਠੀਕ ਹੈ A ਵਾਲਾ ਪਲੱਸ ਦਾ ਇਹਨੂੰ ਵੀ ਮਾਈਨਸ ਕਰ ਦੋ A ਵਾਲਾ ਪਲੱਸ ਦਾ ਸੀਗਾ ਉਹ ਵੀ ਕਿਉਂ ਗਿਆ ਮਾਈਨਸ ਦਾ ਹੋ ਗਿਆ ਮਤਲਬ ਕਿ ਉੱਪਰਲੇ ਸਾਰੇ ਨਿਸ਼ਾਨ ਛੱਡ ਗਿਆ ਨੀਚੇ ਵਾਲੇ ਨੂੰ ਕੰਮ ਕਰਨ ਲਈ ਤਾਂ A ਦੇ ਵਿੱਚੋਂ A ਗਏ ਤਾਂ ਇਹ ਕੀ ਬਣ ਗਿਆ 0 ਕੈਨਸਲ ਹੋ ਗਿਆ ਹੁਣ ਦੇਖੋ 2 ਪਲੱਸ ਦੇ ਆ 6 ਮਾਈਨਸ ਦੇ ਆ 2 ਰੁਪਏ ਆਪਣੇ ਕੋਲ ਆ 6 ਆਪਾਂ ਦੇਣੇ ਆ ਤਾਂ ਮਤਲਬ ਕੀ ਨਿਕਲਿਆ ਕਿ ਜਿਹੜੀ ਉਹਨੂੰ 6 ਦੇਣੇ ਸੀਗੇ ਦੂਜੇ ਨੇ ਕੋ 2 ਆ ਗਿਆ ਉਹ ਤਾਂ ਦਿਓ ਪਹਿਲੇ ਉਹ ਦੇ ਦਿੱਤੇ ਆਪਾਂ ਹੁਣ ਦੇਣ ਵਾਲੇ ਕਿੰਨੇ ਰਹਿ ਗਏ 4 ਰੁਪਏ ਬਚ ਗਿਆ ਤਾਂ ਉਹ ਮਾਈਨਸ ਦੇ ਹੋ ਗਿਆ ਵੀ ਤਾਂ ਮਾਈਨਸ 4 ਨਾਲ ਡੀ ਆ ਜਾਏਗਾ 5 ਰੁਪਏ ਪਲੱਸ ਵਾਲੇ ਆਪਣੇ ਕੋਲ ਹੈ 9 ਆਪਾਂ ਦੇਣੇ ਆ 5 ਨੂੰ ਦੇ ਦਿਆਂਗੇ ਹੁਣ ਦੇਣ ਵਾਲੇ ਕਿੰਨੇ ਰਹਿ ਗਏ 4 ਰੁਪਏ ਦੇਣ ਵਾਲੇ ਰਹਿ ਗਏ ਤਾਂ ਦੇਣ ਵਾਲੇ ਰਹਿ ਗਏ ਤਾਂ ਮਤਲਬ ਕਿ ਮਾਈਨਸ ਹੋ ਗਿਆ ਚਲੋ ਜੀ ਤਾਂ ਇਹ 4 ਇੱਥੇ ਜੇ ਇਹਦੇ ਨਾਲ ਲੱਗਿਆ ਹੋਇਆ ਤਾਂ ਮਤਲਬ ਗੁਣਾ ਹੋ ਰਿਹਾ ਵੀ ਤਾਂ ਇਹ 4 ਉਧਰ ਜਾ ਕੇ ਵਟਾ ਹੋ ਜਾਏਗਾ
ਤਾਂ ਜਿਹੜੀ ਡੀ ਦੀ ਕੀਮਤ ਆ ਉਹ ਮਾਈਨਸ 4 ਬਟਾ ਕਿੰਨਾ ਹੋ ਜਾਏਗਾ ਮਾਈਨਸ 4 ਮਾਈਨਸ ਨਾਲ ਮਾਈਨਸ ਕੈਨਸਲ 4 ਨਾਲ 4 ਕੈਨਸਲ ਹੋ ਰਿਹਾ ਡੀ ਜਿਹੜਾ ਆਪਣੇ ਕੋਲ ਕਿੰਨਾ ਬਣਿਆ 1 ਬਣ ਗਿਆ ਤਾਂ ਡੀ ਦੀ ਜਿਹੜੀ ਕੀਮਤ ਆ ਉਹ ਕਿੰਨੀ ਆ ਚੁੱਕੀ ਹੈ 1 ਆ ਚੁੱਕੀ ਹੈ ਫਿਰ ਇਹ ਪਤਾ ਕਰਨਾ ਤਾਂ ਇਹ ਪਤਾ ਕਰਦੇ ਆ ਤਾਂ ਪਹਿਲੇ ਵਾਲੀ ਸਟੇਟਮੈਂਟ ਨੂੰ ਆਪਾਂ ਯੂਜ਼ ਕਰਦੇ ਆ ਤਾਂ ਇਹ ਪਤਾ ਕਰਨ ਵਾਸਤੇ ਆਪਣੇ ਕੋਲ A ਆ ਜਾਏਗਾ ਔਰ ਨਾਲ ਪਲੱਸ 2 ਆ ਜਾਏਗਾ ਔਰ ਡੀ ਡੀ ਦੀ ਜਗ੍ਹਾ ਤੇ ਕਿੰਨਾ ਆ ਜਾਏਗਾ 1 ਆ ਜਾਏਗਾ ਔਰ ਬਰਾਬਰ ਕਿੰਨਾ ਹੋ ਜਾਏਗਾ 5 ਦੇਖੋ A प्लस दो में किनाल मल्टीप्लाई कितना था बनिया दो और बराबर किना बनिया पांच ठीक है था ए जेड़ा है वो पांच माइनस दर दो ता ए दी जेड़ी कीमत है वो तीन आ गई ठीक है था ए अपने को तीन आ चुके और डी किना आ चुके एक आ चुके ठीक है था इस क्वेश्चन को अपना इस तरीके से हल कर सकते हैं ਤਾਂ ਠੀਕ ਹੈ ਤਾਂ ਦੇਖੋ ਇਹ ਸਾਰੇ ਕੁਸਚਨ ਹਜੇ ਕੀ ਆ ਬੇਸਿਕ ਲੈਵਲ ਦੇ ਆ ਥੋੜੇ ਜਿਹਾ ਬੇਸਿਕ ਹੈ ਔਰ ਸਟਾਰਟਿੰਗ ਹੈ ਪਹਿਲਾ ਦਿਨ ਹੈ ਤਾਂ ਇਹ ਜਿੰਨਾ ਸਭ ਤੋਂ ਪਹਿਲਾਂ ਬੇਸਿਕ ਕਰਾਂਗੇ ਔਰ ਹੌਲੇ ਹੌਲੇ ਕਰਕੇ ਆਪਾਂ ਇਸ ਹਰ ਇੱਕ ਚੀਜ਼ ਦਾ ਜਿਹੜਾ ਹਾਈ ਲੈਵਲ ਕਰਾਂਗੇ ਹਾਈ ਆਰ ਐਸ ਅਗਰਵਾਲ ਕੰਪਲੀਟ ਕਰਾਂਗੇ ਜਿਹੜੇ ਈਕਿਟੀ ਦੇ ਪੇਪਰ ਦੇ ਵਿੱਚ ਤੁਹਾਡੇ ਆਰ ਐਸ ਅਗਰਵਾਲ ਤੇ ਕੁਸਚਨ ਜ਼ਿਆਦਾਤਰ ਉਠਾਏ ਜਾਂਦੇ ਆ 70-80% ਜਿਹੜਾ ਮਟੀਰੀਅਲ ਹੈ ਆਰ ਐਸ ਅਗਰਵਾਲ ਦਾ ਯੂਜ਼ ਹੁੰਦਾ ਹੈ ਠੀਕ ਹੈ ਔਰ ਬਾਕੀ ਜਿਹੜੇ ਆ 10th 9th 10th ਦੀ ਐਮ ਸੀ ਆਰ ਟੀ ਵਿੱਚੋਂ ਬਹੁਤ ਘੱਟ ਕੁਸਚਨ ਬਣਦੇ ਆ ਤਾਂ ਚਲੋ ਆਪਾਂ ਆਰ ਐਸ ਅਗਰਵਾਲ ਕਵਰ ਕਰਨੀ ਹੈ ਤਾਂ ਡੇ ਫਸਟ ਹੈ ਤੇ ਡੇ ਫਸਟ ਦੇ ਵਿੱਚ ਆਪਾਂ ਕੀ ਆ ਕੁਝ ਬੇਸਿਕ ਚੀਜ਼ਾਂ ਕਰਾਂਗੇ ਅੱਗੇ ਜਾ ਕੇ ਥੋੜਾ ਲੈਵਲ ਦਾ ਕੰਮ ਕੀਤਾ ਜਾਏਗਾ ਪਾਉਸ ਤਾਂ ਤੁਸੀਂ ਬਸ ਵੇਖ ਕੀ ਜਾਣਾ ਚਲੋ ਠੀਕ ਹੈ ਵੀ ਤਾਂ ਹੁਣ ਜਿਹੜਾ ਨੈਕਸਟ ਕੁਐਸਚਨ ਹੈ ਇਹਦੇ ਵਿੱਚ ਕਿ ਤਿੰਨ ਕੁਐਸਚਨ ਦਿੱਤੇ ਆ ਵੀ ਤੁਹਾਨੂੰ ਠੀਕ ਹੈ ਤਿੰਨ ਕੁਐਸਚਨ ਆਪਣੇ ਕੋਲ ਪਹਿਲੇ ਨੰਬਰ ਵਾਲਾ ਇਹ ਸੈਕਿੰਡ ਹੈ ਔਰ ਇਹ ਥਰਡ ਹੈ ਠੀਕ ਹੈ ਤਾਂ ਇਹਨਾਂ ਨੂੰ ਆਪਾਂ ਸਟੈਪ ਬਾਈ ਸਟੈਪ 1 by 1 ਇਹਨਾਂ ਕੁਐਸਚਨ ਨੂੰ ਅਟੈਂਪਟ ਕਰਦੇ ਆ ਦੇਖੋ ਪਹਿਲੇ ਕੁਐਸਚਨ ਦੇ ਵਿੱਚ ਉਹਨਾਂ ਨੇ ਆਪਾਂ ਨੂੰ ਇਹ ਦਿੱਤਾ ਹੈ ਇਹਦੀ ਕੀਮਤ 7 ਹੈ ਬੀ ਕਿੰਨਾ 3 ਹੈ ਔਰ ਐਨ ਕਿੰਨਾ 8 ਹੈ ਇਹ ਐਨ ਪੁੱਛਣਾ ਚਾਹ ਰਿਹਾ ਵੀ ਇਹ ਐਨ ਪਤਾ ਕਰੋ ਤਾਂ ਇਹ ਐਨ ਦਾ ਫਾਰਮੂਲਾ ਤਾਂ ਇਹ ਐਨ ਨੂੰ ਕੁਝ ਕਰ ਜਾ ਚਾਹੀਆ ਤੇ ਡੀ ਐਨ ਹੋ ਜੇ ਚਾਹੀ ਮੇਰੇ ਲਾਸਟ ਰਕਮ ਦਿੱਤੀ ਹੋ ਤਾਂ ਲਾਸਟ ਰਕਮ ਪੁੱਛ ਰਿਹਾ ਵੀ ਸਭ ਤੋਂ ਲਾਸਟ ਵਾਲੀ ਕਿਹੜੀ ਹੋਊਗੀ ਤਾਂ ਆਪਾਂ ਅਦੇ ਉਹ ਪਤਾ ਨਾ ਸਾਰਿਆਂ ਨੂੰ ਫਾਰਮੂਲਾ ਵੀ ਏ ਐਨ ਦਾ ਫਾਰਮੂਲਾ ਕਿੰਨਾ ਹੋਵੇ ਏ ਪਲੱਸ ਐਨ ਮਾਈਨਸ 1 ਡੀ ਤਾਂ ਏ ਦਾ ਆਪਣੇ ਕੋਲ ਕਿੰਨਾ ਵੀ 7 ਹੈ ਨੈਕਸਟ ਐਨ ਮਾਈਨਸ 1 ਡੀ ਵੀ ਐਨ ਦੀ ਕੀਮਤ ਕਿੰਨੀ ਆ 8 ਹੈ ਨਾ ਤਾਂ 8 ਦੇਖੋ ਫਿਰ ਤਾਂ ਸਿੰਪਲੀ ਆ 8 ਤਾਂ 8 ਮਾਈਨਸ 1 8 ਮਾਈਨਸ 1 ਉਹੀ 7 ਡੀ ਡੀ ਕਿੰਨਾ ਇੱਥੇ 3 ਹੈ ਤਾਂ ਆਨਸਰ ਕਿੰਨਾ ਬਣਿਆ 7 8 ਦੇ ਵਿੱਚ 1 ਕੱਢਿਆ 7 7 3 7 ਤਾਂ 21 21 ਦੇ 7 ਕਿੰਨਾ ਆ ਗਿਆ ਵੀ 28 ਆਪਣਾ ਜਿਹੜਾ ਆਨਸਰ ਹੈ ਪਹਿਲੇ ਵਾਲੇ ਕੁਐਸਚਨ ਦਾ ਉਹ ਕਿੰਨਾ ਆ ਚੁੱਕਿਆ ਵੀ 28 ਆ ਚੁੱਕਿਆ ਦੇਖੋ ਚਾਰ ਹੁੰਦੇ ਆ ਆਪਣੇ ਕੋਲ ਏ ਡੀ ਐਨ ਔਰ ਇੱਕ ਲਾਸਟ ਰਕਮ ਏ ਐਨ ਤਾਂ ਦੇਖੋ ਇਹਦੇ ਵਿੱਚ ਕੀ ਹੈ ਇਹਦੇ ਵਿੱਚ ਕੀ ਹੈ ਕਿ ਕੋਈ ਤਿੰਨ ਤੋਂ ਕੋਈ ਤਿੰਨ ਤਰ੍ਹਾਂ ਦਾ ਡਾਟਾ ਦਿੱਤਾ ਹੋਏਗਾ ਕੋਈ ਤਿੰਨ ਨੰਬਰ ਦਿੱਤੇ ਹੋਣਗੇ ਤਾਂ ਚੌਥਾ ਆਪਣੇ ਆਪ ਹੀ ਆਪਾਂ ਪਤਾ ਕਰ ਲੈਣੇ ਹਾਂ ਇੱਥੇ ਹੁਣ ਉਹਨਾਂ ਨੇ ਆਪਾਂ ਨੂੰ ਏ ਦਿੱਤਾ ਹੈ ਐਨ ਵੀ ਦਿੱਤਾ ਹੈ ਮਤਲਬ ਵੀ 10 ਪਰ ਲਾਸਟ ਰਕਮ ਜਿਹੜੀ ਦਿੱਤੀ ਹੈ ਉਹ ਕਿੰਨੀ ਹੈ 0 ਹੈ ਤਾਂ ਆਪਾਂ ਨੂੰ ਕਹਿੰਦੇ ਕੋ ਲਾਸਟ ਦਾ ਮਤਲਬ ਐਨ ਐਨ ਯਾਨੀ ਕਿ ਦਾ ਟੋਟਲ ਰਕਮ ਐਨ ਦਾ ਮਤਲਬ ਹੈ ਕਿ ਇਸ ਲੜੀ ਦੇ ਵਿੱਚ ਟੋਟਲ ਰਕਮ ਕਿੰਨੀ ਹੈ ਤਾਂ ਟੋਟਲ ਰਕਮ ਕਿੰਨੀ ਹੈ ਵੀ 10 ਹਨਾ ਤਾਂ 10 ਯਾਨੀ ਕਿ 10ਵਾਂ ਟੀ 10 ਜਿਹੜੀ ਲਾਸਟ ਵਾਲੀ 0 ਦਿੱਤੀ ਹੈ ਤਾਂ ਟੀ 10 ਯਾਨੀ ਕਿ ਟੀ 10 ਜਾਂ ਏ 10 ਉਹ ਕਿੰਨੀ ਦਿੱਤੀ ਹੈ 0 ਇਹਦਾ ਮਤਲਬ ਕੀ ਹੁੰਦਾ ਏ ਪਲੱਸ ਕਿੰਨਾ ਡੀ ਏ ਪਲੱਸ 9 ਡੀ ਏ ਬਰਾਬਰ ਕਿੰਨੇ ਦਾ 0 ਦੇ ਤਾਂ ਏ ਕਿੰਨਾ ਏ ਆਪਾਂ ਨੂੰ ਮਾਈਨਸ 18 ਦਿੱਤਾ ਔਰ ਪਲੱਸ 9 ਡੀ ਆਪਾਂ ਨੇ ਪਤਾ ਕਰਨਾ ਵੀ ਡੀ ਜਿਹੜਾ ਆਪਾਂ ਨੂੰ ਚਾਹੀਦਾ ਵੀ ਤਾਂ ਬਰਾਬਰ 0 ਹੁਣ ਇਹ 18 ਉਧਰ ਜਾ ਕੇ ਪਲੱਸ ਹੋ ਜਾਏਗਾ ਮਾਈਨਸ 16 ਪਲੱਸ ਹੋ ਜਾਏਗਾ ਤਾਂ 9 ਡੀ ਬਰਾਬਰ ਕਿੰਨਾ ਪਲੱਸ ਦਾ 18 ਔਰ ਡੀ ਬਰਾਬਰ ਕਿੰਨਾ 18 ਬਟਾ 9 ਤਾਂ ਡੀ ਜਿਹੜਾ ਕਿੰਨਾ ਨਿਕਲ ਚੁੱਕਾ ਵੀ ਡੀ ਦੀ ਜਿਹੜੀ ਕੀਮਤ ਹੈ ਉਹ ਕਿੰਨੀ ਹੈ 2 ਹੈ ਠੀਕ ਹੈ ਨਾ ਤਾਂ ਡੀ ਆਪਣੇ ਕੋਲ ਕਿੰਨਾ ਬਣ ਗਿਆ 2 ਤਾਂ ਡੀ ਜਿਹੜਾ ਉਹ ਕਿੰਨਾ ਬਣ ਗਿਆ 2 ਬਣ ਗਿਆ ਨੈਕਸਟ ਆਪਾਂ ਦੇਖਦੇ ਹਾਂ ਨੈਕਸਟ ਕੁਐਸਚਨ ਦੇ ਵਿੱਚ ਉਹਨੇ ਇਹ ਪੁੱਛ ਲਿਆ ਔਰ ਟੋਟਲ ਰਕਮਾਂ ਕਿੰਨੀਆਂ ਦਿੱਤੀਆਂ ਹੋਈਆਂ 18 ਦਿੱਤੀਆਂ ਹੋਈਆਂ 18 ਤਾਂ 18 ਯਾਨੀ ਕਿ 18ਵੀਂ ਰਕਮ ਜਿਹੜੀ ਹੈ 30 18 ਹੈ ਕਿੰਨੀ ਮਾਈਨਸ ਦੀ 5 ਹੈ ਨਾ ਇਹ ਲਾਸਟ ਰਕਮ ਹੁੰਦੀ ਹੁੰਦੀ ਹੈ ਤਾਂ 18 ਟੋਟਲ ਦੇਖੋ 18 ਹੈ ਤਾਂ 30 10 ਜਿਹੜਾ 30 18 ਸੋਰੀ 30 18 ਜਿਹੜਾ 30 18 ਲਾਸਟ 30 18 ਕਿੰਨੀ ਹੈ ਮਾਈਨਸ ਦੀ 5 ਹੈ ਮਾਈਨਸ ਦਾ 5 ਤਾਂ 18 ਦਾ ਮਤਲਬ ਏ ਪਲੱਸ ਕਿੰਨੇ ਡੀ 17 ਡੀ ਬਰਾਬਰ ਮਾਈਨਸ ਦਾ 5 ਔਰ ਏ ਕਿੰਨਾ ਇੱਥੇ ਇਹ ਆਪਾਂ ਪਤਾ ਕਰਨਾ ਹੈ ਪਲੱਸ 17 ਔਰ ਡੀ ਕਿੰਨਾ ਡੀ ਡੀ ਆਪਣੇ ਕੋਲ ਕਿੰਨਾ ਮਾਈਨਸ ਦਾ 3 ਦਿੱਤਾ ਔਰ ਬਰਾਬਰ ਕਿੰਨਾ ਬਣਿਆ ਮਾਈਨਸ ਦਾ 5 ਤਾਂ ਏ ਪਲੱਸ 17 ਗੁਣਾ 3 51 ਇਹ ਮਾਈਨਸ ਦੇ 51 ਬਣ ਗਿਆ ਵੀ ਤਾਂ ਚਲੋ ਇਹ ਵਾਲੇ ਮਾਈਨਸ
ਪਲੱਸ ਨਾਲ ਜਦੋਂ ਗੁਣਾ ਹੋ ਜਾਣਗੇ ਤਾਂ ਮਾਈਨਸ ਦੇ 51 ਬਰਾਬਰ ਮਾਈਨਸ 5 ਤਾਂ ਇਹ ਉਹਦੇ ਜਾ ਕੇ ਪਲੱਸ ਹੋ ਜਾਏਗਾ a ਬਰਾਬਰ ਕਿੰਨਾ ਬਣ ਜਾਏਗਾ ਮਾਈਨਸ 5 ਪਲੱਸ 51 ਪਰ a ਦੀ ਜਿਹੜੀ ਕੀਮਤ ਹੈ 51 ਦੇ ਵਿੱਚੋਂ 5 ਕੱਢਦਾਂਗੇ ਤਾਂ ਉਹ ਕਿੰਨਾ ਬਣ ਜਾਏਗਾ 46 ਤਾਂ ਇਹ ਆਨਸਰ ਜਿਹੜਾ ਆਪਣਾ ਕਿੰਨਾ ਬਣ ਗਿਆ 46 ਬਣ ਗਿਆ ਤਾਂ ਇਹ ਤਿੰਨ ਕੁਐਸਚਨ ਜਿਹੜੇ ਆਪਾਂ ਬੜੇ ਸਹੀ ਤਰੀਕੇ ਦੇ ਨਾਲ ਅਟੈਂਪਟ ਕਰ ਲੈਣੇ ਠੀਕ ਹੈ ਤਾਂ ਇਹ ਤੁਹਾਡੀ ਦੇਖੋ ਅੱਜ ਬ੍ਰੇਕਫਾਸਟ ਸੀਗਾ ਏਪੀ ਦਾ ਅਰਥਮੈਟਿਕਲ ਪ੍ਰੋਗਰੈਸ਼ਨ ਦੇ ਜਿਹੜੇ ਮੇਨ ਬੇਸਿਕ ਉਹ ਜਿਵੇਂ ਆਪਾਂ ਕਰ ਚੁੱਕੇ ਹਾਂ ਠੀਕ ਹੈ ਔਰ ਬਾਕੀ ਡੇ 2 ਡੇ 3 ਡੇ 4 ਚਾਰ ਦਿਨਾਂ ਦੇ ਵਿੱਚ ਵਿੱਚ ਆਪਾਂ ਕੀ ਹੈ ਪੂਰੀ ਜਿਹੜੀ ਹੈ ਏਪੀ ਕੰਪਲੀਟ ਕਰ ਲਾਂਗੇ ਔਰ ਹਾਈ ਲੈਵਲ ਦੇ ਕੁਐਸਚਨ ਸਾਰੇ ਜਿਹੜੇ ਜਿਹੜੇ ਤੁਹਾਡੇ ਉਸ ਪੇਪਰ ਦੇ ਵਿੱਚ ਆਉਂਦੇ ਆ ਜੀ 50 ਸੈਕਿੰਡ ਪੇਪਰ ਦੇ ਵਿੱਚ ਤਾਂ ਉਹ ਵਾਲੇ ਸਾਰੇ ਦੇ ਸਾਰੇ ਕੁਐਸਚਨ ਆਪਾਂ ਅਟੈਂਪਟ ਕਰਾਂਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਕਰੋ ਠੀਕ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਦਾ ਸਾਰਾ ਪੂਰਾ ਫੁੱਲ ਬੈਚ ਮੈਥ ਦਾ ਜਿਹੜਾ ਨਾ ਏਪੀਟੀ ਸੈਕਿੰਡ ਪੇਪਰ ਦਾ ਫੁੱਲ ਬੈਚ ਤੁਹਾਡਾ ਜਿਹੜਾ ਯੂਟਿਊਬ ਦੇ ਇਸੇ ਚੈਨਲ ਦੇ ਉੱਪਰ ਕੀ ਹੈ ਉਹ ਤੁਹਾਨੂੰ ਕੰਪਲੀਟ ਪ੍ਰੋਵਾਈਡ ਕਰਵਾਇਆ ਜਾਏਗਾ ਫ੍ਰੀ ਆਫ ਕੋਸਟ ਕਰਵਾਇਆ ਜਾਏਗਾ ਔਰ ਜਿੰਨੇ ਕੁਐਸਚਨ ਜਿਹੜੇ ਆ ਸ਼ਾਰਟ ਟ੍ਰਿਕ ਦੇ ਨਾਲ ਹੋ ਸਕਦੇ ਆ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਆਪਾਂ ਸ਼ਾਰਟ ਟ੍ਰਿਕ ਦੇ ਨਾਲ ਕਰਨੇ ਆ ਚਲੋ ਠੀਕ ਹੈ ਥੈਂਕਸ।